कैजुअलिटी हुई मेरे फादर जी, तब मेरे ब्रदर नु भी कोरोना होया, तब मैं भी ना उन्हीं टेलीफोन करके बुलाया। अरे इवन मेरे को था आके मेनू ते मेरे पूरे परिवार नु गाइड कर दे रहे थे। नमस्कार, मैं इधर नहीं समझ आ रही पर डिस्कस करिए एतो कई, क्योंकि जब अभी पढ़ते थे ना साडे दिमाग हमेशा की रहते स्कूल च, असली सोचते रहते जी ट्यूशन से जाके पढ़ा, ट्यूशन च सोचते भी स्कूल च जाके पढ़ ला, और असं अपना टाइम वेस्ट करते थे। आप टाइम वेस्ट नहीं करा, सारे सिंसीयर बंदे इतने बैठे हैं, तो जिहड़ी भी चीज़ आप डिस्कस कर रहे हरेक नूं समझ आए, यही मोटिव है सारी इंटरैक्शन का। प्लीज जिहड़ी चीज़ ना समझ आए आप नाल दे नाल इहनूं टू वे डिस्कशन बनावांगे, वन वे लैक्चर नहीं बनावांगे। शुरुआत कर ली मैं तो, कोई भी कंट्री पूरे वर्ल्ड दे विच, असी एक डेवलपिंग कंट्री हाँ, इंडिया एक डेवलपिंग कंट्री है, बहुत स्पीड में अगे बढ़ रहा है। परमात्मा की कृपा है, जैसा साडा मार्गदर्शन है, जैसी साडी एडमिनिस्ट्रेशन की टीम है सेंटर लैवल से, हिंदुस्तान का नाम अगे बढ़ रहा है। अगे फॉरन किसी कंट्री जाते थे कोई रेकग्नाइज नहीं करता इंडिया में, अज कोई इग्नोर नहीं कर सकता, यही साड़ी सब तो वड्डी अचीवमेंट है। हर जिहड़ी दुनिया च मुश्किल आती है ना, उहदे आपां सारयां नूं सिंपथी है, सानूं सब नूं दुख है जिहड़े साडे अपने चले गए, पर इहदे च किते ना किते सानूं पता लग्गिया अपनियां कमियां दा, उत्तों असीं सिखिया। दूसरी लहर आई, पहली लहर तों बाद सारे कहे बस खतम हो गया। दूसरी लहर आई, दूसरी लहर के फिर दोबारा कैजुअलिटी हुई, होर ज़्यादा मार धाड़ मची ऑक्सीजन की। वरिंदर जी ने बड़े अच्छे तरीके दसिया कि ब्लैक हुई सारा कुछ हो, पर दूजी लहर तो बाद सानू एक गल समझ आ गई कि यह खत्म हुई है नहीं हुई, ये दोबारा आने के चांसिस हमेशा ही है। उस तो बाद कहें आप हर चीज हर काम लिए हर बंदा जो खूह पट्टन लगेगा पानी पीन लिए तो जिंदगी बड़ी छोटी है, अपन दूजिया तो सीखना पैदा। यूके दे विच फिर द्वारा लॉकडाउन हो चुका, अमेरिका च फिर बुरा हालत चल रही है हॉस्पिटल्स दे विच, कैनेडा च फिर द्वारा मास्क मैंडेटरी हो चुका। इहदा मतलब है कि दोबारा फिर हर जगह वेव आ रही है, तो असी भी उहदे तों शायद स्पेयर नहीं हो पाऊंगे। असी परमात्मा नूं रिक्वेस्ट करदे हां, प्रे करदे हां कि असी स्पेयर होईए, पर आपां रियलिटी ते चलांगे कि असी स्पेयर नहीं हो पाऊंगे। तो असी हुण उहदी तैयारी करनी है, ਉਹਨੂੰ ਪ੍ਰੈਕਟੀਕਲ ਸ਼ੇਪ 'ਚ ਇੰਪਲੀਮੈਂਟ ਕਰਨਾ, ਤਾਂ ਕਿ ਜੇ ਤੀਸਰੀ ਵੇਵ ਆਉਂਦੀ ਹੈ, ਇਸ ਵਾਰ ਅਸੀਂ ਇੱਕ ਐਗਜ਼ੈਂਪਲ ਸੈੱਟ ਕਰ ਦਈਏ ਪੂਰੇ ਵਰਲਡ ਦੇ ਵਿੱਚ ਵੀ ਇੰਡੀਆ ਦੇ ਵਿੱਚ ਥਰਡ ਵੇਵ ਦਾ ਜਾਂ ਤਾਂ ਇੰਪੈਕਟ ਨਹੀਂ ਹੋਇਆ ਜਾਂ ਮਿਨੀਮਮ। ਹੁਣ ਸਭ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਕਹਿੰਦਾ ਕਿ ਕਿਆ ਸਭ ਨੂੰ ਪਤਾ ਹੈ ਕਿ ਕੋਵਿਡ ਕੀ ਹੁੰਦਾ? ਮਤਲਬ ਇੱਕ ਵਾਰ ਪਲੀਜ਼, ਜੇ ਕਿਸੇ ਨੂੰ ਨਹੀਂ ਪਤਾ ਇੱਕ ਵਾਰ ਹੱਥ ਖੜਾ ਕਰ। चलो जो पता है तो कोई एक जना दस दो भी कोविड की होगा, वॉलंटियर करो। डॉक्टर संजीव तुम एक्सप्लेन कर दो, इंट्रैक्शन हो जाएगा। कोविड 19 2019 ਦੇ ਵਿੱਚ ਇਹ ਆਇਆ ਸੀ ਪਹਿਲਾ ਕੇਸ ਜਿਹੜਾ ਦਸੰਬਰ ਦੇ ਵਿੱਚ ਸੀ, ਤਾਂ ਇਹਨੂੰ ਕੋਵਿਡ 19 ਦਾ ਨਾਮ ਦਿੱਤਾ ਗਿਆ। ਇਹਦੇ ਵਿੱਚ ਲੰਗਸ ਇਨਵੋਲਵ ਹੁੰਦੇ ਆ ਤੇ ਇਹਦੇ ਜਿਹੜੇ ਪਹਿਲਾ ਕੇਸ ਆਇਆ ਉਹ ਚੀਨ ਤੋਂ ਸਟਾਰਟ ਹੋਇਆ ਤੇ ਇਹਦੇ ਵਿੱਚ ਜਿਹੜੀ ਇਮਿਊਨਿਟੀ ਆ, ਇਮਿਊਨ ਸਿਸਟਮ ਡਿਪਰੈਸ ਹੋ ਜਾਂਦਾ। ਇਹ ਇੱਕ ਕਿਸਮ ਦਾ ਆਮ ਖਾਂਸੀ ਜ਼ੁਕਾਮ ਬੁਖਾਰ ਹੀ ਮੰਨਿਆ ਜਾਂਦਾ, ਬਟ ਜਿਵੇਂ ਨਮੂਨੀਆ ਹੋ ਜਾਂਦਾ, ਨਮੂਨੀਆ ਦੀ ਇੱਕ ਵਿਗੜੀ ਹੋਈ ਕਿਸਮ ਮੰਨ ਲਓ, ਤੇ ਨਮੂਨੀਆ ਦੇ ਵਿੱਚ ਆਪਣੇ ਕੋਲ ਐਂਟੀਬਾਇਓਟਿਕਸ ਉਦਾਂ ਦੇ ਹੈਗੇ ਆ, ਐਂਟੀ ਡਰੱਗਸ ਹੈਗੀਆਂ ਇਹਨੂੰ ਸਬਸਾਈਡ ਕਰਨ ਲਈ, ਪਰ ਜਿਹੜਾ ਕੋਵਿਡ 19 ਦਾ ਵਾਇਰਸ ਆ, ਇਹ ਵਾਇਰਸ ਦੇ ਅਗੇਂਸਟ ਕੋਈ ਵੀ ਹਾਲੇ ਤੱਕ ਜਿਹੜੀ ਆਪਣੇ ਕੋਲ ਮੈਡੀਸਨ ਆ ਉਹ ਪ੍ਰਭਾਵਿਤ ਮੈਡੀਸਨ ਨਹੀਂ ਹੈਗੀ। ਠੀਕ ਹੈ ਜੀ, ਓਕੇ ਜੀ, ਥੈਂਕ ਯੂ।
ਇਸੇ ਤਰ੍ਹਾਂ ਮਤਲਬ ਆਪਾਂ ਸਭ ਨੇ ਇੰਟਰੈਕਟ ਕਰਨਾ ਹੈਗਾ ਤਾਂ ਜਿਵੇਂ ਡਾਕਟਰ ਸਾਹਿਬ ਨੇ ਤੁਹਾਨੂੰ ਬੜੇ ਅੱਛੇ ਤਰੀਕੇ ਦੱਸਿਆ ਵੀ ਕੋਵਿਡ-19 ਨਾਮ ਹੀ ਕਿਉਂ ਪਿਆ ਕਿਉਂਕਿ 2019 ਸ਼ੁਰੂ ਹੋਇਆ ਸਭ ਨੂੰ ਪਤਾ ਵੀ ਚਾਈਨਾ ਤੋਂ ਸ਼ੁਰੂ ਹੋਇਆ ਇੱਕ ਵਾਇਰਸ ਹੈ ਵਾਇਰਸ ਤੇ ਬੈਕਟੀਰੀਆ ਚ ਕੀ ਫਰਕ ਹੁੰਦਾ ਹੈ ਜਿਹੜਾ ਵਾਇਰਸ ਹੁੰਦਾ ਨਾ ਆਪਾਂ ਜਿੰਨੀਆਂ ਦਵਾਈਆਂ ਬਣਦੀਆਂ ਤਾਲੇ ਤੇ ਚਾਬੀ ਦੀ ਤਰ੍ਹਾਂ ਬਣਦੀ ਮਤਲਬ ਇੱਕ ਤਾਲਾ ਹੈ ਉਹਦੀ ਇੱਕ ਚਾਬੀ ਬਣਾਈ ਜਾਂਦੀ ਹੈ ਜਿਹੜੀ ਬਿਲਕੁਲ ਤਾਲੇ ਦੇ ਵਿੱਚ ਫਿੱਟ ਹੁੰਦੀ ਹੈ ਉਹਨਾਂ ਨੂੰ ਖਤਮ ਕਰ ਮਤਲਬ ਖੋਲ ਦਿੰਦੀ ਹਰ ਦਵਾਈ ਦਾ ਇਹੀ ਰੋਲ ਹੁੰਦਾ ਹੈ ਜਿਵੇਂ ਪੈਰਾਸੀਟਾਮੋਲ ਹੈ ਬੁਖਾਰ ਉਤਾਰਦੀ ਹੈ ਤਾਂ ਇਹ ਉਹ ਰਿਸੈਪਟਰਸ ਤੇ ਜਾ ਕੇ ਕੰਮ ਕਰਦੀ ਲੋਕ ਐਂਡ ਕੀ ਪਰ ਵਾਇਰਸ ਦੀ ਇੱਕ ਅਜੀਬ ਚੀਜ਼ ਹੁੰਦੀ ਹੈ ਵਾਇਰਸ ਨਾ ਜਿਵੇਂ ਬਹਿਰੂਪੀਆ ਹੁੰਦਾ ਨਾ ਪਲ ਪਲ ਆਪਣਾ ਰੂਪ ਬਦਲਦਾ ਤਾਂ ਤੁਸੀਂ ਜੇ ਇੱਕ ਵਾਰ ਚਾਬੀ ਬਣਾਈ ਉਹ ਜ਼ਰੂਰੀ ਨਹੀਂ ਹੈ ਉਸ ਤਾਲੇ ਨੂੰ ਦੁਬਾਰਾ ਲੱਗੇਗੀ ਕਿਉਂਕਿ ਤਾਲਾ ਹੀ ਬਦਲ ਚੁੱਕਿਆ ਤੁਸੀਂ ਚਾਬੀ ਬਣਾ ਕੇ ਲਿਆਏ ਆਪਾਂ ਕਹਿੰਦੇ ਸਾਇੰਟਿਸਟ ਇੰਨੇ ਸਾਇੰਟਿਸਟ ਨੇ ਵਰਲਡ 'ਚ ਕਿਉਂ ਨਹੀਂ ਬਣ ਪਾਉਂਦੀ ਕੋਈ ਦਵਾਈ ਕਿਉਂ ਟੀਕਾ ਨਹੀਂ ਬਣਦਾ ਹੈਗਾ ਕਿਉਂਕਿ ਵਾਇਰਸ ਪਲ ਪਲ ਆਪਣਾ ਰੂਪ ਬਦਲਦਾ ਤੁਸੀਂ ਇਹਨੂੰ ਐਂ ਤੇ ਸਮਝੋ ਜਿਵੇਂ ਜ਼ੁਕਾਮ ਹੁੰਦਾ ਬਚਪਨ ਤੋਂ ਆਪਾਂ ਦੇਖਦੇ ਆਏ ਜ਼ੁਕਾਮ ਹੁੰਦਾ ਅੱਜ ਤੱਕ ਕਿਸੇ ਕੋਈ ਮੈਨੂੰ ਕਹਿ ਸਕਦਾ ਵੀ ਆਹ ਦਵਾਈ ਹੈ ਜੀ ਇੱਕ ਗੋਲੀ ਖਾਓ ਜ਼ੁਕਾਮ ਕਰੋ ਸਾਡੀ ਮੈਡੀਕਲ ਲਾਈਨ 'ਚ ਜੋ ਇੱਕ ਜੋਕ ਹੈ ਵੀ ਜੇ ਤੁਸੀਂ ਦਵਾਈ ਖਾਓਗੇ ਨਾ ਤਾਂ ਤੁਸੀਂ 7 ਡੇਜ਼ 'ਚ ਠੀਕ ਹੋ ਜਾਣਾ ਅਦਰਵਾਈਜ਼ ਤਾਂ ਤੁਹਾਨੂੰ ਇੱਕ ਹਫ਼ਤਾ ਲੱਗ ਜਾਣਾ ਗੱਲ ਤਾਂ ਇੱਕੋ ਹੀ ਹੋਈ ਦਵਾਈ ਇਸ ਲਈ ਦਿੱਤੀ ਜਾਂਦੀ ਹੈ ਕਿ ਤੁਸੀਂ ਕੰਫਰਟੇਬਲ ਰਹੋ ਦਵਾਈ ਦੇ ਨਾਲ ਤੁਸੀਂ ਜ਼ੁਕਾਮ ਖਤਮ ਨਹੀਂ ਹੁੰਦਾ ਦਵਾਈ ਦੇ ਨਾਲ ਸਿਮਟਮ ਸਬਸਾਈਡ ਹੁੰਦੇ ਨੇ ਤੇ ਇਹ ਕਰੋਨਾ ਤੇ ਆਮ ਜ਼ੁਕਾਮ 'ਚ ਕੀ ਫਰਕ ਹੈ ਕਰੋਨਾ ਇੱਕ ਇਹੋ ਜਿਹੀ ਮਹਾਂਮਾਰੀ ਆਈ ਇਹਦਾ ਜਿਹੜਾ ਵਾਇਰਸ ਹੈ ਪਹਿਲੀ ਗੱਲ ਤੁਸੀਂ ਸਮਝੋ ਇਹ ਇੰਨਾ ਛੋਟਾ ਹੈ ਜਿਵੇਂ ਇੱਕ ਧੂੜ ਦਾ ਕਣ ਮੰਨ ਲਓ ਇਸ ਡੈਸਕ ਤੇ ਪਿਆ ਮੈਂ ਇਹਨੂੰ ਗਲਤੀ ਨਾਲ ਹੱਥ ਲਾ ਲਿਆ ਠੀਕ ਹੈ ਜੀ ਇਹ ਮੇਰੇ ਹੱਥ ਤੇ ਲੱਗ ਗਿਆ ਇਹ ਨਿਰਜੀਵ ਹੈ ਇਹਦੇ 'ਚ ਕੋਈ ਜਾਨ ਨਹੀਂ ਹੈਗੀ ਕਰੋਨਾ ਵਾਇਰਸ ਦੇ ਵਿੱਚ ਕੋਈ ਜਾਨ ਨਹੀਂ ਇਹ ਤੁਹਾਡੇ ਹੱਥ ਤੇ ਲੱਗਦੀ ਤੁਹਾਡੇ ਸਰੀਰ 'ਚ ਵੜ ਜਾਏਗਾ ਖਤਮ ਕਰ ਦੇਗਾ ਐਸਾ ਕੁਛ ਨਹੀਂ ਹੁੰਦਾ ਇਹ ਇੰਪੋਰਟੈਂਟ ਹੈ ਗੱਲ ਸਮਝਣਾ ਕਿਉਂਕਿ ਕੱਲ੍ਹ ਨੂੰ ਤੁਹਾਡੇ ਘਰ ਦੇ ਕਿਸੇ ਨੂੰ ਹੋ ਜਾਂਦਾ ਹੈ ਮੈਂ ਦੇਖਿਆ ਕਿਤੇ ਨਾ ਕਿਤੇ ਫੈਮਿਲੀ ਮੈਂਬਰ ਵੀ ਬੰਦੇ ਤੋਂ ਗੁਰੇਜ਼ ਕਰਨ ਲੱਗ ਜਾਂਦੇ ਹੈ ਪਿੱਛੇ ਹਟਣ ਲੱਗ ਜਾਂਦੇ ਹੈ ਕਿਉਂ ਉਹਨਾਂ ਅੱਛਾ ਮਾਂ ਬਾਪ ਵੀ ਸੋਚਦੇ ਸਾਡੇ ਬੱਚੇ ਨੂੰ ਨਾ ਹੋ ਜੇ ਉਹ ਆਪਣਾ ਡਰੀ ਜਾਂਦੇ ਹੈ ਬੱਚਾ ਆਪਣਾ ਡਰੀ ਜਾਂਦਾ ਹੈ ਕਿ ਅੱਗੇ ਉਹਦੇ ਵੀ ਛੋਟੇ ਬੱਚੇ ਨੇ ਪਰ ਇਸ ਤਰ੍ਹਾਂ ਵਾਇਰਸ ਸਪਰੈਡ ਨਹੀਂ ਹੁੰਦਾ ਵਾਇਰਸ ਜਦ ਮੈਂ ਤੋਂ ਟੱਚ ਕਰ ਲਿਆ ਮੇਰੀ ਉਂਗਲੀ ਨੂੰ ਲੱਗ ਗਿਆ ਇਹ ਮੈਨੂੰ ਕੁਛ ਨਹੀਂ ਕਰ ਸਕਦਾ ਜਦ ਤੱਕ ਮੈਂ ਆਪ ਹੀ ਇਹਨੂੰ ਆਪਣੇ ਨੱਕ ਨੂੰ ਨਾ ਲਾ ਦਾਂ ਜਾਂ ਆਪਣੇ ਮੂੰਹ ਨੂੰ ਨਾ ਲਾ ਦਾਂ ਇੱਕ ਆਮ ਆਦਤ ਹੁੰਦੀ ਹੱਥ ਥੋੜ੍ਹੀ ਦੇਰ ਹੱਥ ਥੋੜ੍ਹੀ ਦੇਰ ਬਾਅਦ ਅਸੀਂ ਤਾਂ ਆਪ ਹੀ ਵਾਇਰਸ ਐਂਟਰ ਕਰਾ ਰਹੇ ਹਾਂ ਵਾਇਰਸ ਕਦੀ ਵੀ ਤੁਹਾਡੇ ਅੰਦਰ ਐਂਟਰ ਨਹੀਂ ਹੋ ਰਿਹਾ ਪਰ ਜਦੋਂ ਵਾਇਰਸ ਤੁਹਾਡੀ ਬਾਡੀ ਦੇ ਵਿੱਚ ਜਾਂਦਾ ਹੈ ਜਾਣ ਤੋਂ ਬਾਅਦ ਤੁਹਾਡੀ ਹੀ ਬਾਡੀ ਦੀ ਮਸ਼ੀਨਰੀ ਨੂੰ ਇਸਤੇਮਾਲ ਕਰਦਾ ਹੈ ਉਹਦੇ 'ਚ ਆਪ 'ਚ ਕੋਈ ਜਾਣ ਨਹੀਂ ਹੈ ਉਹਦੇ ਕੋਲ ਪ੍ਰੋਟੀਨ ਦਾ ਮੋਲੀਕਿਊਲ ਹੈ ਜਦੋਂ ਤੁਹਾਡੇ ਸਰੀਰ 'ਚ ਵੜ ਗਿਆ ਤੁਹਾਡੀ ਹੀ ਬਾਡੀ ਦੇ ਸੈੱਲ ਯੂਜ਼ ਕਰਦਾ ਤੁਹਾਡਾ ਹੀ ਮਾਈਟੋਕੋਂਡਰੀਆ ਯੂਜ਼ ਹੁੰਦਾ ਉਹਦੇ ਨਾਲ ਉਹ ਸੈੱਲ ਮਲਟੀਪਲਾਈ ਹੁੰਦਾ ਔਰ ਮਲਟੀਪਲੀਕੇਸ਼ਨ ਕਰਕੇ ਫਿਰ ਹੌਲੀ ਹੌਲੀ ਉਹ ਰੈਸਪੀਰੇਟਰੀ ਟ੍ਰੈਕ ਦੇ ਵਿੱਚ ਐਂਟਰ ਹੁੰਦਾ ਜਿੱਥੇ ਉਹਦਾ ਮੇਨ ਇਨਫੈਕਸ਼ਨ ਹੁੰਦੀ ਹੈ ਅੰਦਰ ਐਂਟਰ ਹੋ ਕੇ ਫਿਰ ਉਹ ਫੇਫੜਿਆਂ ਨੂੰ ਐਸਾ ਕੀ ਕਰ ਦਿੰਦਾ ਕੋਈ ਮੈਨੂੰ ਦੱਸ ਸਕਦਾ ਫੇਫੜਿਆਂ ਨੂੰ ਕੀ ਕਰ ਦਿੰਦਾ ਉਹ ਜਾ ਕੇ ਵੀ ਕੀ ਮੁਸ਼ਕਲ ਆ ਜਾਂਦੀ ਨਮੋਨੀਆ ਵੀ ਤਾਂ ਹੁੰਦਾ ਹੀ ਹੈ ਠੀਕ ਹੋ ਜਾਂਦੇ ਅੱਜ ਕੱਲ੍ਹ ਕਿਸੇ ਨੂੰ ਸੁਣਿਆ ਵੀ ਨਮੋਨੀਆ ਨਾਲ ਡੈਥ ਹੋ ਗਈ ਐਸਾ ਤਾਂ ਨਹੀਂ ਸੁਣਦੇ ਅਸੀਂ ਫਿਰ ਕਰੋਨਾ ਨਾਲ ਡੈਥ ਕਿਉਂ ਹੋ ਜਾਂਦੀ ਹੈ ਔਰ ਆਕਸੀਜਨ ਕਿਉਂ ਘਟਣ ਲੱਗ ਜਾਂਦੀ ਆਪਣੇ ਨਾ ਜੀ ਜਿਹੜੇ ਫੇਫੜੇ ਹੁੰਦੇ ਆ ਇਹ ਸਪੰਜ ਦੀ ਤਰ੍ਹਾਂ ਇਹਨੂੰ ਜਿਵੇਂ ਸਪੰਜ ਨੂੰ ਪੈਰ ਨਿਚੋੜਦੇ ਆ ਨਾ ਉੱਥੇ ਸਾਰਾ ਪਾਣੀ ਨਿਕਲ ਜਾਂਦਾ ਹੈ ਜਿਵੇਂ ਕਿਚਨ ਸਾਫ਼ ਕਰਨ ਲਈ ਸਿੰਕ ਸਾਫ਼ ਕਰਨ ਲਈ ਆਪਾਂ ਸਪੰਜ ਯੂਜ ਕਰਦੇ ਹਾਂ ਜਿਹੜਾ ਜਿਹਾ ਪੋਚਾ ਲਾਇਆ ਇੰਜ ਨਿਚੋੜਿਆ ਸਾਰਾ ਨਿਕਲ ਫੇਫੜਿਆਂ 'ਚ ਛੋਟੇ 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 ਸੈੱਲ ਹੁੰਦੇ ਸੁਰਾਖ ਹੁੰਦੇ ਜਿੱਥੇ ਜਾ ਕੇ ਆਕਸੀਜਨ ਤੇ ਕਾਰਬਨ ਡਾਈਆਕਸਾਈਡ ਐਕਸਚੇਂਜ ਹੁੰਦਾ ਮੇਰੀ ਗੱਲ ਸਾਰੇ ਸਮਝ ਪਾ ਰਹੇ ਨਾ ਉਹ ਜਿਹੜੇ ਛੋਟੇ ਛੋਟੇ ਸੁਰਾਖ ਹੈ ਉਹ ਹੀ ਐਕਸਚੇਂਜ ਕਰ ਸਕਦੇ ਆ ਉਹ ਐਲਵਿਓਲਾਈ ਉਹਨੂੰ ਕਹਿੰਦੇ ਆ ਜੇ ਤੁਹਾਡੇ ਉਹ ਸੈੱਲ ਕੰਮ ਕਰਦੇ ਆ ਤੁਹਾਡੇ ਫੇਫੜੇ ਠੀਕ ਨੇ ਕੋਈ ਮੁਸ਼ਕਲ ਨਹੀਂ ਆਉਂਦੀ ਜਿਵੇਂ ਸਾਡੇ ਜਗਦੀਸ਼ ਸ਼ੰਕਰ ਯੋਗਾ ਕਰਦੇ ਆ ਰੋਜ਼ ਸਵੇਰੇ ਇਹਨਾਂ ਨੇ ਇੰਨੇ ਸਾਲ ਤੋਂ ਨਹੀਂ ਛੱਡਿਆ ਇਹਨਾਂ ਦੇ ਡੈਫੀਨੇਟਲੀ ਲੰਗਸ ਉਹ ਹਰ ਬੰਦੇ ਤੋਂ ਬਿਹਤਰ ਹੈ ਚਾਹੇ ਉਹਦੀ ਉਮਰ 16 ਸਾਲ ਹੈ ਜਿਹਨੇ ਐਕਸਰਸਾਈਜ਼ ਨਹੀਂ ਕੀਤੀ ਉਹ ਜਿਹੜੇ ਐਲਵਿਓਲਾਈ ਹੈ ਕਰੋਨਾ ਦੇ ਵਿੱਚ ਕੀ ਹੁੰਦਾ ਕਰੋਨਾ ਜਦੋਂ ਉਹਨੂੰ ਇਨਫੈਕਸ਼ਨ ਕਰਦਾ ਨਾ ਉਹ ਐਲਵਿਓਲਾਈ ਦੇ ਜਿਹੜੇ ਸੈੱਲ ਹੈ ਉਹ ਲਚੀਲੇ ਹੁੰਦੇ ਆ ਤਾਂ ਹੀ ਉਹ ਖਿਚਕਦੇ ਆ ਨਾ ਜੀ ਜਦੋਂ ਆਪਾਂ ਕੰਪਰੈਸ ਕਰਦੇ ਹਾਂ ਉਹ ਲਚੀਲਾਪਨ ਉਹਨਾਂ ਦਾ ਖਤਮ ਹੋ ਜਾਂਦਾ ਪੱਥਰ ਦੀ ਤਰ੍ਹਾਂ ਸੋਲਿਡ ਹੋ ਜਾਂਦੇ
ਜਿੰਨੇ ਸੈੱਲ ਸੋਲਿਡ ਹੋ ਗਏ ਉਹ ਸੈੱਲ ਫਿਰ ਕੰਮ ਨਹੀਂ ਕਰਦੇ ਤੁਹਾਡੀ ਬਾਡੀ 'ਚ। ਮੰਨ ਲਓ 10,000 ਸੈੱਲ ਹੈ, ਉਹ 'ਚੋਂ 7,000 ਕਰੋਨਾ ਇਨਫੈਕਟ ਕਰਦੇ, ਤਾਂ ਸਿਰਫ 3,000 ਕੰਮ ਕਰ ਰਹੇ ਨਾ, ਤਾਂ ਤੁਹਾਨੂੰ ਸਾਹ ਕਿਵੇਂ ਆਏਗਾ ਖਿੱਚ ਖਿੱਚ ਕੇ, ਕਿਉਂਕਿ ਤੁਹਾਡੇ ਫੇਫੜੇ ਉਹਨਾਂ ਕੰਮ ਕਰ ਹੀ ਨਹੀਂ ਰਹੇ। ਤਾਂ ਤੁਸੀਂ ਕੁਛ ਕਰੋਨਾ ਬਾਰੇ ਸਮਝ ਪਾਏ ਵੀ ਇਹ ਕੀ ਕਰਦੀ ਹੈ ਬਿਮਾਰੀ। ਫਿਰ ਇਹਦਾ ਅਗਲਾ ਅਸਰ ਹੁੰਦਾ ਹੈ ਜਿਹੜਾ ਸਾਡੇ ਸੈਂਟਰਲ ਨਰਵਸ ਸਿਸਟਮ 'ਤੇ ਆਉਂਦਾ, ਜਿਹੜਾ ਆਪਾਂ ਆਮ ਕਹਿੰਦੇ ਹਾਂ ਨਾ ਕਿ ਕਰੋਨਾ ਦਾ ਸਭ ਤੋਂ ਆਸਾਨ ਪਤਾ ਲੱਗ ਜਾਂਦਾ ਹੈ ਵੀ ਜੇ ਮੂੰਹ ਦਾ ਸਵਾਦ ਚਲਾ ਜਾਏ, ਉਹ ਕਿਉਂਕਿ ਸਾਡੇ ਸੈਂਟਰਲ ਨਰਵਸ ਸਿਸਟਮ ਨੂੰ ਇਫੈਕਟ ਕਰ ਦਿੰਦਾ ਹੈ। ਇਫੈਕਟ ਕਰਨ ਤੋਂ ਬਾਅਦ ਬੰਦੇ ਨੂੰ ਨਾ ਬਿਲਕੁਲ ਉਹਦੇ ਅੰਦਰ ਦਿਮਾਗੀ ਪਰੇਸ਼ਾਨੀ ਡਿਵੈਲਪ ਹੋ ਜਾਂਦੀ ਹੈ, ਉਹ ਵਾਰ ਵਾਰ ਪਰਫਿਊਮ ਲਾ ਕੇ ਦੇਖਦਾ, ਉਹਨੂੰ ਸਮੈਲ ਨਹੀਂ ਆ ਰਹੀ, ਖਾਣਾ ਖਾਂਦਾ। ਆਪਾਂ ਜਦੋਂ ਰੋਟੀ ਖਾਂਦੇ ਹਾਂ ਨਾ, ਆਪਾਂ ਨੂੰ ਸਵਾਦ ਕੋਈ ਖਾਣਾ ਤਾਂ ਪਚਦਾ ਹੈ ਜਦੋਂ ਅਸੀਂ ਟੇਬਲ 'ਤੇ ਖਾਣਾ ਰੱਖਿਆ, ਉਹਦੀ ਸਾਨੂੰ ਫਰੈਗਰੈਂਸ ਆਉਂਦੀ ਹੈ, ਸਾਡੀ ਭੁੱਖ ਪਰਬ ਜਾਂਦੀ ਹੈ। ਮੰਨ ਲਓ ਕਿਸੇ ਨੇ ਸਮੋਸੇ ਸਵਾਲ ਲੈ, ਮੈਂ ਇੱਥੇ ਸਮੋਸੇ ਲਿਆ ਕੇ ਰੱਖੇ, ਉਹਨੂੰ ਇੱਥੇ ਬੈਠੇ ਮੂੰਹ 'ਚ ਪਾਣੀ ਆਈ ਜਾਣਾ ਕਿ ਹਾਂ ਸਮੋਸੇ ਆਉਣ ਵਾਲੇ। ਉਹ ਖਾਣਾ ਤਾਂ ਪਚਦਾ ਜੇ ਆਪਾਂ ਨੂੰ ਉਹ ਸਵਾਦ ਹੀ ਨਹੀਂ ਆਊਗਾ, ਉਹ ਸਮੈਲ ਹੀ ਨਹੀਂ ਆਊਗੀ, ਸਾਡਾ ਖਾਣਾ ਡਾਇਜੈਸਟ ਨਹੀਂ ਹੋਏਗਾ, ਤਾਂ ਇੱਕ ਮਾਨਸਿਕ ਰੋਗ ਡਿਵੈਲਪ ਹੋ ਜਾਂਦਾ ਬੰਦੇ ਨੂੰ। ਹੁੰਦਾ ਤਾਂ ਇਹ ਸਾਰਾ 10 ਕੁ ਦਿਨ ਲਈ ਹੈ, ਪਰ ਉਹ 10 ਦਿਨ ਦੇ ਵਿੱਚ ਵਿੱਚ ਹੀ ਉਹਦਾ ਸਾਈਕੋਸਿਸ ਡਿਵੈਲਪ ਹੋ ਜਾਂਦਾ ਕਿ ਮੈਂ ਨਹੀਂ ਬਚਦਾ। ਫਿਰ ਆਸ ਪਾਸ ਵਾਲੇ ਉਹ ਪਹਿਲੀ ਲਹਿਰ ਦੂਜੀ ਲਹਿਰ ਦੇ ਵਿੱਚ ਇੱਕ ਮੇਨ ਸਮੱਸਿਆ ਆਈ, ਹਰ ਬੰਦਾ ਆ ਕੇ ਕਹਿੰਦਾ ਨਾ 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 ਉਹ ਕਰੋਨਾ ਹੋ ਗਿਆ, ਤੁਸੀਂ ਨਹੀਂ ਬਚਦੇ। ਇਹ ਤਾਂ ਬਸ ਬੜੀ ਗੜਬੜ ਹੈ। ਉਹ ਆਪਣੇ ਘਰ ਜਾ ਕੇ ਕਹਿੰਦਾ ਉਹ ਫਲਾਣੇ ਮੁਹੱਲੇ 'ਚ ਉਹਨੂੰ ਕਰੋਨਾ ਹੋ ਗਿਆ, ਉਹ ਸਾਰਾ ਮੁਹੱਲੇ, ਅੱਛਾ ਦੁਕਾਨਦਾਰਾਂ ਨੂੰ ਪਤਾ ਲੱਗ ਜਾਂਦਾ, ਜਿਹੜਾ ਰਾਸ਼ਨ ਲੈਣ ਜਾਂਦਾ ਹੋਰ ਉਹ ਮੁਹੱਲੇ ਲੈਣ ਦੀ ਆਦਤ ਹੁੰਦੀ ਉਹ, ਕਿਉਂਕਿ ਤੁਹਾਡੇ ਮੁਹੱਲੇ ਤਾਂ ਸਾਰੇ ਕਰੋਨਾ ਫੈਲਿਆ ਹੋਇਆ, ਮਾੜਾ ਧਿਆਨ ਕਰੋ। ਉਹ ਬੰਦਾ ਆ ਕੇ ਗੱਲ ਫੈਲ ਦੇਣਾ, ਮਤਲਬ ਇਹ ਥੋੜ੍ਹੀ ਮੈਂਟੈਲਿਟੀ ਚਾਹੀਦੀ। ਜੇ ਤੁਹਾਡੇ ਕਿਸੇ ਆਪਣੇ ਨੂੰ ਕਰੋਨਾ ਹੋ ਗਿਆ, ਮੈਂ ਤੁਹਾਨੂੰ ਦੱਸ ਰਿਹਾ ਤੁਸੀਂ ਗਲਵਸ ਪਾਏ ਹੋਏ, ਤੁਸੀਂ ਮਾਸਕ ਲਾਇਆ, ਮੈਂ ਕਹਿੰਦਾ ਤੁਸੀਂ ਕੋਵਿਡ ਵਾਰਡ 'ਚ ਚੱਕਰ ਲਾਓ, ਕਿਸੇ ਨੂੰ ਕਰੋਨਾ ਨਹੀਂ ਹੋਊਗਾ, ਮੈਂ ਗਰੰਟੀ ਦਿੰਦਾ। ਜਿਹੜਾ ਮਰਜ਼ੀ ਚਲਾ ਜਾਏ ਕਰੋਨਾ ਵਾਰਡ 'ਚ, ਉਹਨੂੰ ਕੋਵਿਡ ਨਹੀਂ ਹੋ ਸਕਦਾ, ਪ੍ਰੋਵਾਈਡਡ ਕਿ ਸਾਹਮਣੇ ਵਾਲਾ ਤੁਹਾਡੇ 'ਤੇ ਛਿੱਕ ਨਾ ਦੇ, ਖਾਂਸੀ ਨਾ ਕਰਦੇ, ਤੁਹਾਡੇ 'ਤੇ ਸਪਿੱਟ ਨਾ ਹੋ ਜਾਏ, ਥੁੱਕ ਨਾ ਚਲਾ ਜਾਏ। ਕਰੋਨਾ ਸਿਰਫ 2 ਤਰ੍ਹਾਂ ਦਾ ਫੈਲਦਾ, ਇੱਕ ਡਾਇਰੈਕਟ ਤਰੀਕਾ ਕਿ ਆਪਾਂ ਗਏ ਬੰਦੇ ਨੂੰ ਮਿਲੇ, ਗਲੇ ਗੁਲੇ ਲਾਇਆ, ਉਹਦੇ ਹੱਥ ਲੱਗ ਗਏ, ਉਹਨੇ ਪਹਿਲਾਂ ਹੱਥ ਮੂੰਹ ਨੂੰ ਲਾਇਆ ਸੀ, ਉਹ ਵਾਇਰਸ ਤੁਹਾਡੇ ਟ੍ਰਾਂਸਫਰ ਹੋ ਗਿਆ, ਉਸ ਤੋਂ ਬਾਅਦ ਤੁਸੀਂ ਆਪਣੇ ਮੂੰਹ ਨੂੰ ਲਾ ਲਿਆ, ਤੁਹਾਨੂੰ ਹੋ ਗਿਆ। ਦੂਜਾ ਤਰੀਕਾ ਇੱਕੋ ਹੀ ਹੈ, ਤੁਹਾਡੇ ਨਾਲ ਖੜਾ ਬੰਦਾ ਖਾਂਸੀ ਕਰ ਰਿਹਾ ਜ਼ੋਰ ਜ਼ੋਰ ਦੀ, ਤੁਸੀਂ ਮਾਸਕ ਲਾਇਆ ਨਹੀਂ ਹੋਇਆ, ਉਹ ਡ੍ਰੋਪਲੈਟ ਇਨਫੈਕਸ਼ਨ ਹੋ ਗਈ। ਤਾਂ ਅੱਛਾ, ਬੜੇ ਆਸਾਨ ਆਪਣੇ ਨਾ ਦੇਸੀ ਗੱਲਾਂ ਸਿੱਖੀਆਂ, ਜਿਵੇਂ ਆਯੁਰਵੇਦ 'ਚ ਕਹਿੰਦੇ ਆ ਕਿ ਤੇਲ ਲਾਉਣਾ ਚਾਹੀਦਾ ਰੋਜ਼ ਨੱਕ 'ਚ। ਤੁਸੀਂ ਗੱਲ ਦੇਖੋ, ਅਚਾਰ ਹੁੰਦਾ, ਤੁਸੀਂ ਸੁਣਿਆ ਕਰੇ ਵੀ ਜੇ ਚੰਗੀ ਤਰ੍ਹਾਂ ਅਚਾਰ ਪਿਆ ਹੋਏ, ਕਿਉਂਕਿ 10 ਸਾਲ ਪੁਰਾਣਾ ਜੀ, 5 ਸਾਲ ਪੁਰਾਣਾ, ਉਹ ਕਿਉਂ ਨਹੀਂ ਗਲ ਜਾਂਦਾ, ਉਹ ਕਿਉਂ ਨਹੀਂ ਉਹ ਖਰਾਬ ਹੋ ਜਾਂਦਾ, ਉਹ 'ਚ ਬੈਕਟੀਰੀਆ ਕਿਉਂ ਨਹੀਂ ਗਰੋਅ ਕਰ ਜਾਂਦੇ, ਕਿਉਂ ਨਹੀਂ ਕੋਈ ਇਨਫੈਕਸ਼ਨ ਹੋ ਜਾਂਦੀ ਉਹਦੇ ਅੰਦਰ? ਕਿਉਂਕਿ ਜਦ ਕਿਸੇ ਚੀਜ਼ 'ਚ ਆਇਲ ਫਿਲ ਹੋ ਜਾਂਦਾ ਨਾ, ਜਦ ਤੱਕ ਉਹਦਾ ਏਅਰ ਨਾਲ ਐਕਸਚੇਂਜ ਨਹੀਂ ਹੋਏਗਾ, ਉੱਥੇ ਗਰੋਥ ਨਹੀਂ ਹੋ ਸਕਦੀ ਵਾਇਰਸ ਦੀ, ਬੈਕਟੀਰੀਆ। ਜੇ ਤੁਸੀਂ ਆਇਲ ਲਗਾਇਆ ਹੋਇਆ, ਤੁਹਾਡੇ ਐਂਟਰ ਵੀ ਨਹੀਂ ਹੋ ਸਕਦਾ ਨਾ ਵਾਇਰਸ। ਤਾਂ ਇੱਕ ਛੋਟੀ ਜਿਹੀ ਚੀਜ਼ ਹੈ, ਅੱਛਾ ਇਹਦੇ 'ਚ ਕੋਈ ਸਪੈਸੀਫਿਕ ਨਹੀਂ ਹੈ ਵੀ ਸਰੋਂ ਦਾ ਤੇਲ ਲਾਉਣਾ, ਆਹ ਲਾਉਣਾ, ਉਹ ਲਾਉਣਾ, ਤੁਸੀਂ ਕੋਈ ਵੀ ਤੇਲ ਲਗਾ ਸਕਦੇ, ਮੋਇਸਚਰਾਈਜ਼ ਲਗਾਉਣਾ ਜ਼ਰੂਰੀ। ਤਾਂ ਮੈਨੂੰ ਲੱਗਦਾ ਕੋਵਿਡ ਬਾਰੇ ਆਪਾਂ ਨੂੰ ਥੋੜ੍ਹਾ ਠੀਕ ਠਾਕ ਸਮਝ ਆ ਗਿਆ ਹੋਵੇਗਾ। ਲੱਛਣ ਕੀ ਹੈ ਕੋਵਿਡ, ਕਿਵੇਂ ਪਤਾ ਲੱਗੂ ਕਿ ਇਹਨੂੰ ਕਰੋਨਾ ਹੋ ਗਿਆ? ਦੇਖੋ, ਕਿਸੇ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਏ, ਸੁੱਕੀ ਖਾਂਸੀ ਹੋਏ, ਇੱਕ ਖਾਂਸੀ ਉੱਤੇ ਬਲਗਮ ਆਉਂਦੀ ਹੈ, ਪੀਲੀ ਬਲਗਮ, ਚਿੱਟੀ ਬਲਗਮ, ਤੁਸੀਂ ਸਮਝੋ ਕਿ ਉਹ ਕਰੋਨਾ ਨਹੀਂ ਹੈ, ਬੰਦਾ ਸੁੱਕੀ ਖੰਘ ਕਰ ਰਿਹਾ, ਡਰਾਈ ਕਫ, ਤਾਂ ਉਹ ਕੋਵਿਡ ਦੇ ਉਹਨੂੰ ਚਾਂਸਿਸ ਹੈਗੇ। ਉਸ ਤੋਂ ਬਾਅਦ ਜੇ ਉਹਦਾ ਸਾਹ ਨਹੀਂ ਔਖਾ ਹੈ, ਤਾਂ ਵੀ ਕੋਵਿਡ ਦੇ ਚਾਂਸ, ਫਿਰ ਤਾਂ ਜ਼ਿਆਦਾ ਚਾਂਸਿਸ। ਅੱਛਾ, ਅਸੀਂ ਸਾਰੇ ਨੇ ਦੇਖਿਆ, ਡਾਕਟਰ ਸਾਹਿਬ ਨੇ ਦੇਖਿਆ ਹੋਣਾ ਵੀ ਸਾਡੇ ਕੋਲ ਐਸੇ ਪੇਸ਼ੈਂਟ ਆਏ ਜਿਹੜੇ ਆ ਕੇ ਉਹਨਾਂ ਨੇ ਕਿਹਾ ਮੈਨੂੰ ਡਾਇਰੀਆ ਹੋ ਰਿਹਾ, ਲੂਜ਼ ਮੋਸ਼ਨ ਲੱਗੇ। ਲੂਜ਼ ਮੋਸ਼ਨ ਨੂੰ ਪਹਿਲਾਂ ਕਰੋਨਾ ਨਾਲ ਰਿਲੇਟ ਨਹੀਂ ਕੀਤਾ ਜਾਂਦਾ, ਪਹਿਲਾਂ ਅਸੀਂ ਸੋਚਦੇ ਸਾਹ ਔਖਾ ਹੋਇਆ, ਕਿਉਂਕਿ ਨਾ ਜੀ ਤੁਸੀਂ ਇਹ ਸਾਰੇ ਸਮਝੋ, ਈਵਨ ਡਾਕਟਰ ਵੀ ਰੋਜ਼ ਸਿੱਖ ਰਹੇ ਹੈ, ਐਸਾ ਨਹੀਂ ਹੈ ਕਿ ਉਹਨਾਂ ਨੂੰ ਕੋਈ ਕਿਤਾਬ ਪੜ੍ਹਾ ਦਿੱਤੀ ਗਈ ਹੋਈ ਹੈ ਅਤੇ ਉਹਨਾਂ ਨੂੰ ਸਾਰਾ ਕੁਛ ਪਤਾ ਕਰੋਨਾ ਬਾਰੇ। ਜਿਹੜੀ ਚੀਜ਼ ਹੀ ਨਵੀਂ ਹੈ, ਉਹ ਕਿਵੇਂ ਕਿਸੇ ਨੂੰ ਪਤਾ ਹੋ ਸਕਦੀ? ਇਹ ਤਾਂ ਰੋਜ਼ ਰਿਸਰਚ ਹੁੰਦੀ ਹੈ, ਆਪਾਂ ਰੋਜ਼ ਰਿਸਰਚ ਸੁਣਦੇ ਹਾਂ ਵੀ ਜੇ ਹੁਣ ਆਹ ਨਵੀਂ ਚੀਜ਼ ਆਈ, ਇਹਦੇ ਨਾਲ ਇਹ ਹੋਇਆ, ਟੈਸਟਿੰਗ ਹੋਈ, ਜਾਂ ਜਿਵੇਂ ਲੈਂਸਟ ਸਟੱਡੀਜ਼ ਹੋਈਆਂ ਵੀ ਕਰੋਨਾ ਤੋਂ ਬਾਅਦ ਕੀ ਪ੍ਰਭਾਵ ਆ ਰਹੇ, ਇਹ ਵੀ ਸਾਇੰਸ ਦੇਖ ਰਹੀ ਹੈਗੀ। ਤਾਂ ਇਹ
ਇੱਕ ਡਾਇਰੀਆ ਵੀ ਇੱਕ ਸਿੰਪਟਮ ਹੈ, ਲੂਜ਼ ਮੋਸ਼ਨ ਲੱਗੇ ਹੋਏ, ਕੁਛ ਨਹੀਂ ਹੋ ਰਿਹਾ ਪੇਸ਼ੈਂਟ, ਪਰ ਉਹ ਕਹਿ ਰਹੇ ਮੈਨੂੰ ਬਹੁਤ ਜ਼ਿਆਦਾ ਕਮਜ਼ੋਰੀ ਲੱਗ ਰਹੀ। ਇਹ ਕਾਮਨ ਚੀਜ਼, ਕਮਜ਼ੋਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜਿਹਨੂੰ ਕਿਸੇ ਨੂੰ ਵੀ ਹੋਇਆ ਨਾ, ਉਹਨੂੰ ਪਤਾ ਹੋਏਗਾ ਕਿ ਬਾਅਦ 'ਚ ਉੱਠਣਾ ਬੈਠਣਾ ਵੀ ਮੁਸ਼ਕਿਲ ਹੋ ਜਾਂਦਾ। ਤਾਂ ਕਮਜ਼ੋਰੀ ਹੋਣਾ, ਡਾਇਰੀਆ ਹੋਣਾ, ਸਾਹ ਔਖਾ ਹੋਣਾ, ਸੁੱਕੀ ਖਾਂਸੀ ਹੋਣਾ, ਸਾਹ ਚੜ੍ਹਨਾ, ਇਹ ਸਾਰੇ ਕੋਵਿਡ ਦੇ ਸਿੰਪਟਮ ਹੈ, ਅਲਾਰਮਿੰਗ ਸਿੰਪਟਮ ਹੈ। ਜੇ ਕਿਸੇ ਨੂੰ ਵੀ, ਤੁਹਾਡੇ ਆਸ ਪਾਸ ਕਿਸੇ ਨੂੰ ਵੀ ਹੈਗੇ ਹੈ, ਆਪਾਂ ਨੂੰ ਉਹਨੂੰ ਖੁਦ ਕਹਿਣਾ ਚਾਹੀਦਾ ਕਿ ਤੁਸੀਂ ਟੈਸਟ ਕਰਾਓ। ਤੁਹਾਨੂੰ ਪਤਾ ਹੈ ਵੀ ਇੱਕ ਟੈਸਟ ਦੀ ਕੋਸਟ ਅੰਦਾਜ਼ਨ ਕਿੰਨੀ ਹੋਏਗੀ? ਕੋਈ ਦੱਸ ਸਕਦਾ ਜੀ ਇੱਕ ਟੈਸਟ ਦਾ ਕਿੰਨਾ ਖਰਚਾ ਜੀ? ਤੁਸੀਂ ਦੱਸ ਸਕਦੇ ਸਰ ਅੰਦਾਜ਼ਾ ਵੀ ਰਫਲੀ ਸਰਕਾਰ ਨੂੰ ਕਿੰਨੇ ਰੁਪਏ ਦਾ ਇੱਕ ਟੈਸਟ ਪੈਂਦਾ ਹੋਊਗਾ? 1700 ਇੰਨਾ ਪੈਸਾ ਗੌਰਮੈਂਟ ਨੇ ਖਰਚਿਆ, ਇੰਨਾ ਪੈਸਾ ਗੌਰਮੈਂਟ ਨੇ ਪਾਇਆ, ਮਤਲਬ ਕੀ ਕਰੇ ਤੁਹਾਡਾ ਦੇਸ਼ ਤੁਹਾਡੇ ਲਈ? ਪਲੈਰਾਂ ਤੋਂ ਆਪਾਂ ਲੈਸਨ ਲੈਣਾ, ਉਹ ਸਭ ਤੋਂ ਵੱਡਾ ਇਹ ਲੈਣਾ, ਦਹਿਸ਼ਤ ਨਹੀਂ ਫੈਲਾਣੀ, ਨਾ ਕਰਨੀ ਹੈ ਨਾ ਫੈਲਾਣੀ। ਇਹ ਦਹਿਸ਼ਤ ਦੇ ਨਾਲ ਬਹੁਤ ਲੋਕ ਮਰੇ ਹੈ। ਕਿਸੇ ਨੂੰ ਕਿਹਾ ਜਾਂਦਾ ਨਾ ਕਰੋਨਾ ਹੋ ਗਿਆ, ਕਰੋਨਾ, ਮੈਨੂੰ ਪਤਾ ਇੱਕ ਪੇਸ਼ੈਂਟ ਇੱਕ ਵਾਰ ਫੋਨ ਆਇਆ, ਕਹਿੰਦਾ ਜੀ ਮੈਨੂੰ ਨਾ ਥੋੜ੍ਹਾ ਸਾਹ ਚੜ੍ਹਦਾ। ਮੈਂ ਕਿਹਾ ਅੱਛਾ ਜੀ ਕੋਈ ਗੱਲ ਨਹੀਂ, ਇਹਦਾ ਟੈਸਟ ਕਰਾ। ਮੈਂ ਫੋਨ ਰੱਖਿਆ ਨਾਲ ਦੇਣਾ ਉਹਨਾਂ ਦੁਬਾਰਾ, ਕਹਿੰਦਾ ਨਹੀਂ ਮੈਨੂੰ ਇੰਝ ਲੱਗਦਾ ਕਮਜ਼ੋਰੀ ਵੀ ਹੈ। ਤੀਜਾ, ਚੌਥਾ, ਪੰਜਵਾਂ, ਛੇਵਾਂ, ਦਸਵਾਂ, ਉਸ ਤੋਂ ਮੈਂ ਉਹਨੂੰ ਕਿਹਾ ਤੁਸੀਂ ਇਹ ਐਡਮਿਸ਼ਨ ਕਰਵਾ, ਦਾਖਲ ਹੋ ਜਾਓ। ਫਿਰ ਮੈਂ 10 ਵਾਰ ਫੋਨ ਕਰ ਚੁੱਕਿਆ ਜੀ, ਐਂਬੂਲੈਂਸ ਪਹੁੰਚ ਹੀ ਨਹੀਂ ਰਹੀ। ਉਹ ਕਹਿੰਦੇ ਮੈਂ 10 ਮਿੰਟ ਜਾ ਰਹੇ, ਮਤਲਬ ਐਗਜੈਕਟਲੀ ਸਾਰੇ ਪੀਰੀਅਡ 'ਚ 10 ਮਿੰਟ ਲੱਗੇ ਹੀ ਨਹੀਂ। ਤਾਂ ਉਹਨੂੰ ਤੁਸੀਂ ਸੋਚੋ ਤਾਂ ਸਹੀ ਨਾ, ਇਨਫਰਾਸਟ੍ਰਕਚਰ ਨੂੰ ਦੇਖ ਕੇ ਧਿਆਨ 'ਚ ਆਪ ਸੋਚ ਕੇ ਦੇਖੋ। ਤੁਸੀਂ ਮੰਨ ਲਓ ਐਂਬੂਲੈਂਸ ਹੈ, ਐਂਬੂਲੈਂਸ ਜਹਾਜ਼ ਤਾਂ ਹੈ ਨਹੀਂ, ਉਹ ਆਪਣੀ ਸਪੀਡ 'ਤੇ ਆਏਗੀ। ਤੁਸੀਂ ਇੰਨੇ ਕਾਲੇ ਕਹੋਗੇ ਉਹਦੇ, ਤੁਸੀਂ ਕਿੰਨੇ ਡਿਪਰੈਸ਼ਨ 'ਚ ਜਾ ਰਹੇ, ਕਿਉਂਕਿ ਤੁਹਾਡੇ ਆਸ ਪਾਸ ਵਾਲੇ ਕੀ ਕਹਿ ਰਹੇ, ਤੁਹਾਨੂੰ ਨਹੀਂ ਪਤਾ, ਪਤਾ ਨਹੀਂ ਆਉਣਾ ਕਿ ਨਹੀਂ ਆ, ਬੰਦਾ ਵੀ ਜਾਣ ਲੱਗਿਆ ਜੀ ਸੋਚ ਕੇ ਜਾ ਰਿਹਾ, ਪਤਾ ਨਹੀਂ ਮੈਂ ਵਾਪਸ ਆਉਣਾ ਕਿ ਨਹੀਂ। ਸੱਚਾਈ ਹੈ ਬੇਟੇ, ਇਟਸ ਨੋਟ ਏ ਜੋਕ। ਮੈਨੀ ਪੀਪਲ ਲੋਸ ਦੇਅਰ ਲਾਈਫ, ਕਿਉਂ? ਜਾਂਦੇ ਜਾਂਦੇ ਅਟੈਕ ਹੋ ਗਿਆ। ਜਦ ਆਦਮੀ ਹੌਸਲੇ 'ਚ ਹੁੰਦਾ ਨਾ, ਫਿਰ ਉਹਨੂੰ ਕੁਛ ਨਹੀਂ ਹੋ ਸਕਦਾ, ਫਿਰ ਕੋਈ ਦਿੱਕਤ ਨਹੀਂ ਆਉਂਦੀ। ਮੈਂ ਇੱਕ ਪੇਸ਼ੈਂਟ ਨੂੰ ਮੈਂ ਐਸਾ ਵੀ ਦੇਖਿਆ, ਉਹ ਬ੍ਰੈਥਲੈਸ, ਉਹਦੀ ਸੈਚੂਰੇਸ਼ਨ 40% ਸੀ, 40%, ਮਤਲਬ ਮੈਂ ਤੁਹਾਨੂੰ ਦੱਸੂੰਗਾ ਵੀ ਐਟਲੀਸਟ 90% ਤੋਂ ਉੱਤੇ ਅਸੀਂ ਐਕਸਪੈਕਟ ਕਰਦੇ ਹਾਂ ਵੀ ਬੰਦੇ ਦੀ ਬਾਡੀ 'ਚ ਆਕਸੀਜਨ ਦੀ ਸੈਚੂਰੇਸ਼ਨ ਹੋਣੀ ਚਾਹੀਦੀ, ਵੀ ਹੋਏ ਹੀ ਨਾ। ਬੜੀ ਮੀਡੀਆ 'ਚ ਹਾਈਲਾਈਟ ਹੋਈ ਸੀ, ਹਿੰਦੁਸਤਾਨ 'ਚ ਬੈਡ ਸ਼ੋਰਟ ਹੋ ਗਏ, ਫਲਾਣਾ ਹੋ ਗਿਆ, ਢਲਾਣਾ ਹੋ ਗਿਆ। ਵਾਕਈ ਸਾਰੇ ਮੰਨਦੇ ਕਿ ਬੈਡ ਸ਼ੋਰਟ ਹੋ ਗਏ ਸੀ? ਨਹੀਂ ਸਰ, ਬੈਡ ਬੁੱਡ ਕੋਈ ਸ਼ੋਰਟੇਜ ਨਹੀਂ ਹੋਈ, ਇਹ ਸਾਰਾ ਪੈਨਿਕ ਕ੍ਰੀਏਟ ਕੀਤਾ ਗਿਆ, ਡਰਾਇਆ ਗਿਆ ਵੀ ਪਤਾ ਨਹੀਂ ਕੀ ਹੋ ਜਾਏਗਾ, ਬਚੋਗੇ ਨਹੀਂ। ਜਿਹੜਾ ਐਵਰੇਜ ਬੰਦਾ ਸੀ ਨਾ, ਉਹ ਵਿਚਾਰਾ ਡਰ ਦੇ ਮਾਰੇ ਹੀ, ਉਹ ਕਹਿੰਦਾ ਮੇਰੇ ਤੋਂ ਕੁਛ ਵੀ ਲੈ ਲਓ। ਇਹ ਜਿਹੜੀ ਲੁੱਟ ਖੋਹ ਪਤਾ ਕਿਉਂ ਹੁੰਦੀ ਹੈ? ਜਦੋਂ ਆਪਾਂ ਡਰ ਦਿਖਾਉਂਦੇ ਹਾਂ ਕਿਸੇ ਨੂੰ ਵੀ ਦੇਖੋ ਜੀ ਜਾਂਦੇ ਹੀ ਹੱਥ ਜੋੜ ਲੈਂਦੇ ਹਾਂ ਕਿ ਮਹਾਰਾਜ ਬਚਾ ਲਓ, ਬਸ ਮਰੀਜ਼ ਨੂੰ ਬਚਾ ਲਓ, ਜਿੰਨੇ ਪੈਸੇ ਲੱਗਦੇ ਲੱਗ ਜਾਣ। ਤੁਸੀਂ ਆਪ ਹੀ ਤਾਂ ਪ੍ਰਮੋਟ ਕਰ ਰਹੇ ਹੋ ਕਿ ਅਗਲਾ ਤੁਹਾਡੇ ਤੋਂ ਫਾਲਤੂ ਪੈਸੇ ਲਏ ਤੁਹਾਡਾ ਇਲਾਜ ਕਰੇ, ਜਦਕਿ ਉਹਦੀ ਤਾਂ ਜ਼ਰੂਰਤ ਹੀ ਨਹੀਂ ਹੈ, ਉਹ ਤਾਂ ਇੱਕ ਨੋਰਮਲ ਵੇ 'ਚ ਉਹਦਾ ਟ੍ਰੀਟਮੈਂਟ ਹੋਣਾ। ਆਪਾਂ ਇਸ ਗੱਲ ਨੂੰ ਸਮਝੋ ਕਿ ਜਿਹੜਾ ਬੇਸਿਕਲੀ ਇਹਦੀ ਪ੍ਰੀਵੈਂਸ਼ਨ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਦੇਖੋ ਸਿਰਫ ਮਾਸਕ ਪਾਉਣਾ। ਔਰ ਮੈਂ ਤਾਂ ਇੱਕ ਗੱਲ ਕਹਿੰਦਾ, ਮਾਸਕ ਪਾਇਆ ਹੋਵੇ ਔਰ ਤੁਸੀਂ ਇੱਕ ਰੂਲ ਬਣਾ ਲਓ ਵੀ ਮੈਂ ਜੋ ਮਰਜ਼ੀ ਕੰਮ ਕਰ ਰਿਹਾ, ਜਦ ਮੈਂ ਹੁਣ ਇੱਥੇ ਡਾਇਸ 'ਤੇ ਜੋ ਮਰਜ਼ੀ ਕੀਤਾ, ਜਦ ਮੈਂ ਆਪਣੇ ਜਾ ਕੇ ਸੀਟ 'ਤੇ ਬੈਠੂੰਗਾ ਮੈਂ ਮਾਸਕ ਪਹਿਲਾਂ ਪਹਿਨੂੰ, ਉਸ ਤੋਂ ਬਾਅਦ ਮੈਂ ਹੱਥ ਧੋ ਕੇ ਮੂੰਹ ਨੂੰ ਲਾਉਣਾ, ਉਸ ਤੋਂ ਪਹਿਲਾਂ ਮੈਂ ਮੂੰਹ ਅੱਖਾਂ ਕਿਤੇ ਹੱਥ ਟੱਚ ਨਹੀਂ ਕਰਨਾ। ਇਹਨੂੰ ਆਦਤ ਇੰਜ ਬਣਾ ਸਕਦਾ ਬੰਦਾ, ਇੱਕ ਇਹ ਵੀ ਇੱਕ ਸਿਸਟਮ ਹੁੰਦਾ ਵੀ ਆਪਣੇ ਹੱਥ ਪਿੱਛੇ ਬੰਨ ਕੇ ਰੱਖਣੇ, ਇੱਕ ਆਦਤ ਪਾਣੀ ਆ ਆਪਣੇ ਆਪ ਨੂੰ ਕਿ ਮੂੰਹ ਨੂੰ, ਨੱਕ ਨੂੰ, ਅੱਖਾਂ ਨੂੰ ਹੱਥ ਨਹੀਂ ਲਾਉਣਾ। ਔਰ ਇਹਦੇ ਨਾਲ ਹੀ ਤੁਸੀਂ ਕਾਫੀ ਹੱਦ ਤੱਕ ਕੋਵਿਡ ਦੀ ਪ੍ਰੀਵੈਂਸ਼ਨ ਹੋ ਸਕਦੀ ਹੈਗੀ ਹੈ। ਉਸ ਤੋਂ ਬਾਅਦ ਹੁਣ ਹੱਥ ਧੋਣ ਦੀ ਗੱਲ ਆਉਂਦੀ ਹੈ, ਦੇਖੋ ਸਗਾਈ ਵੀ ਨਹੀਂ ਹੋ ਜਾਣਾ ਕਿ ਵਾਰ ਵਾਰ ਹਰ 5 ਮਿੰਟ ਬਾਅਦ ਹੱਥ ਧੋ ਰਹੇ ਹੈ ਨਾ, ਜਾਂ
ਐਸਪੀਰੇਟ ਲੈ ਲਿਆ ਉਹ ਸੈਨੇਟਾਈਜ਼ਰ ਹਰ 10 ਮਿੰਟ ਬਾਅਦ ਚੱਲ ਆਪਾਂ ਨੂੰ ਕੱਲ ਨੂੰ ਕੋਈ ਚਮੜੀ ਦਾ ਰੋਗ ਲੱਗ ਜਾਏ ਐਸਪੀਰੇਟ ਦੇ ਨਾਲ ਆਪਣੀ ਚਮੜੀ ਚ ਮੋਇਸਚਰ ਹੁੰਦਾ ਜੀ ਆਪਣੀ ਸਕਿਨ ਦੇ ਵਿੱਚ ਮੋਇਸਚਰ ਹੈ ਛੋਟੇ ਛੋਟੇ ਸੁਰਾਗ ਹੈ ਇਹਦੇ ਚ ਇੱਥੇ ਪਾਣੀ ਸੁੰਦਰ ਹੈ ਤਾਂ ਹੀ ਇਹਦੇ ਚ ਕਦੀ ਤਰੇੜਾਂ ਨਹੀਂ ਆਉਂਦੀਆਂ ਤੁਸੀਂ ਨੋਟ ਕਰੋ ਬੁੱਲ ਵੱਢ ਜਾਂਦੇ ਤਾਂ ਸਰਦੀਆਂ ਜਾਂ ਪੈਰ ਵੱਢ ਜਾਂਦੇ ਉਹ ਮੋਇਸਚਰ ਦੀ ਕਮੀ ਕਰਕੇ ਵੱਢਦੇ ਜੇ ਤੁਸੀਂ ਇੰਨਾ ਹੱਥ ਧੋਤਾ ਚਾਹੇ ਸਾਬਣ ਚਾਹੇ ਸੈਨੇਟਾਈਜ਼ਰ ਨਾਲ ਉਹ ਆਪਣੇ ਹੱਥ ਜ਼ਰੂਰ ਖਰਾਬ ਹੋ ਜਾਣੇ ਕਰੋਨਾ ਦਾ ਚਲੋ ਪਤਾ ਨਹੀਂ ਹੋਣਾ ਨਹੀਂ ਹੋਣਾ ਤਾਂ ਹੱਥ ਧੋਣ ਦਾ ਨਿਯਮ ਹੈ ਕਿ ਜਦੋਂ ਤੁਸੀਂ ਖਾਣਾ ਉਸ ਤੋਂ ਪਹਿਲਾਂ ਧੋਣਾ ਬਾਹਰੋਂ ਤੁਸੀਂ ਘਰ ਆਏ ਉਦੋਂ ਧੋਣੇ ਜਾਂ ਤੁਸੀਂ ਕੋਈ ਐਸਾ ਕੰਮ ਕੀਤਾ ਜਿੱਥੇ ਤੁਹਾਡੇ ਹੈਂਡ ਟੱਚ ਹੋ ਗਿਆ ਤਾਂ ਐਨੀ ਵਾਰੀ ਵਾਰੀ ਧੋਈ ਨਹੀਂ ਜਾਣਾ ਇੱਕ ਦਿਨ ਚ ਜਿਹੜਾ ਵੀ ਬੰਦਾ ਪਬਲਿਕ ਡੀਲਿੰਗ ਚ ਹੈ ਉਹ ਆਪਣੇ ਹੱਥਾਂ ਨੂੰ 2-3 ਵਾਰ ਨਾਰੀਅਲ ਦਾ ਤੇਲ ਜ਼ਰੂਰ ਲਗਾਏ ਕਿਉਂਕਿ ਨਹੀਂ ਤਾਂ ਤੁਹਾਡੇ ਹੱਥ ਜ਼ਰੂਰ ਖਰਾਬ ਹੋਏ ਬਹੁਤ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਹੋ ਗਈ ਲੋਕਾਂ ਨੇ ਤਾਂ ਜੇਬ ਚ ਸੈਨੇਟਾਈਜ਼ਰ ਕਾਰ ਚ ਸੈਨੇਟਾਈਜ਼ਰ ਆਫਿਸ ਚ ਸੈਨੇਟਾਈਜ਼ਰ ਜਿੱਥੇ ਉਹ ਤਾਂ ਮੈਂ ਨਾਲ ਹੀ ਸ਼ੁਰੂ ਉਹ ਇਹ ਬਿਮਾਰੀ ਦਾ ਇਲਾਜ ਨਹੀਂ ਹੋ ਰਿਹਾ ਇਹ ਸਾਈਕੋਸਿਸ ਹੋ ਰਿਹਾ ਦਿਮਾਗੀ ਰੋਗ ਤੁਸੀਂ ਡਿਵੈਲਪ ਕਰ ਰਹੇ ਹੋ ਆਪਣੇ ਆਪ ਲਈ ਔਰ ਮੈਂ ਫੇਰ ਰਿਪੀਟ ਕਰੂੰਗਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੀ ਮੈਂਟਲ ਹੈਲਥ ਆਪਣੇ ਆਪ ਚ ਕੌਨਫੀਡੈਂਸ ਹੌਸਲਾ ਕਿ ਮੈਨੂੰ ਕੁਛ ਨਹੀਂ ਹੁੰਦਾ ਮੈਂ ਠੀਕ ਹੀ ਰਹਿਣਾ ਬਸ ਫੇਰ ਕੁਛ ਹੋ ਹੀ ਨਹੀਂ ਸਕਦਾ ਅੱਛਾ ਇੱਕ ਇਹਦੇ ਚ ਇੰਪੋਰਟੈਂਟ ਗੱਲ ਹੈ ਇੱਕ ਸ਼ਬਦ ਸਾਡੀ ਲਾਈਨ ਚ ਯੂਜ਼ ਕਰਦੇ ਹਾਂ ਕੋਮੋਰਬਿਡਿਟੀ ਮਤਲਬ ਕੋਮੋਰਬਿਡਿਟੀ ਮਤਲਬ ਕੋਈ ਇਹੋ ਜਿਹੀ ਬਿਮਾਰੀ ਜਿਹਦੇ ਚ ਤੁਹਾਡੀ ਸਰੀਰ ਦੀ ਬਿਮਾਰੀ ਨਾਲ ਲੜਨ ਦੀ ਤਾਕਤ ਘੱਟ ਜਾਏ ਜਿਵੇਂ ਸ਼ੂਗਰ ਹੈਗੀ ਬਲੱਡ ਪ੍ਰੈਸ਼ਰ ਹੈਗਾ ਹਾਰਟ ਦੀ ਪ੍ਰੋਬਲਮ ਹੈ ਜਾਂ ਹਾਰਟ ਦੀ ਸਰਜਰੀ ਹੋਈ ਹੋਈ ਹੈ ਜਾਂ ਕੋਈ ਹੋਰ ਮੇਜਰ ਸਰਜਰੀ ਹੋਈ ਹੋਈ ਹੈ ਜਾਂ ਕਿਡਨੀ ਦੀ ਪ੍ਰੋਬਲਮ ਹੈਗੀ ਹੈ ਇਹ ਸਾਰੀਆਂ ਨੂੰ ਅਸੀਂ ਕੋਮੋਰਬਿਡਿਟੀ ਇੱਕ ਸ਼ਬਦ ਇਸਤੇਮਾਲ ਕਰਨਾ ਜੇ ਕੋਮੋਰਬਿਡਿਟੀ ਕਿਸੇ ਨੂੰ ਹੈਗੀ ਹੈ ਉਹਨੂੰ ਵਾਕਈ ਜ਼ਿਆਦਾ ਇਤਿਹਾਸ ਰੱਖਣੀ ਜੇ ਉਹਨੂੰ ਪ੍ਰੋਬਲਮ ਨਾ ਤਾਂ ਪ੍ਰਸ਼ਾਸਨ ਹੈ ਉਹਨੇ DC ਹੈ ਜਾਂ ਜਿੰਨਾ ਐਡਮਿਨਿਸਟ੍ਰੇਟਿਵ ਟੀਮ ਹੈਗੀ ਹੈ ਚਾਹੇ ਉਹ SDM ADC ਸਭ ਪੂਰੇ ਜ਼ੋਰ ਨਾਲ ਲੱਗੇ ਹੋਏ ਹੈ ਟੀਕਾਕਰਨ ਤੇ ਤੁਹਾਨੂੰ ਇਹ ਜਾਣਕਾਰੀ ਲਈ ਦੱਸਦਾ ਸਭ ਨੂੰ ਬੜੀ ਖੁਸ਼ੀ ਹੋਏਗੀ ਵੀ ਇੱਥੇ ਇੱਕ ਦਿਨ ਦੀ ਹਾਈਐਸਟ ਵੈਕਸੀਨੇਸ਼ਨ ਦਾ ਪੂਰੇ ਇੰਡੀਆ ਦਾ ਰਿਕਾਰਡ ਫਤਿਹਗੜ੍ਹ ਸਾਹਿਬ ਨੇ ਬਣਾ ਹਾਂਜੀ 93 ਕੈਂਪ ਲੱਗੇ ਇੱਕ ਦਿਨ ਚ 4.9 ਮਤਲਬ ਤਕਰੀਬਨ 5% ਪਾਪੂਲੇਸ਼ਨ ਨੂੰ ਇੱਕ ਦਿਨ ਚ ਵੈਕਸੀਨੇਟ ਕਰ ਉਹ ਆਪਣੇ ਜ਼ਿਲ੍ਹੇ ਦੇ 5 ਸ਼ਹਿਰੀ ਖੇਤਰ ਹੈ 455 ਪਿੰਡ ਇੰਨੇ ਵਾਰ ਲੈਵਲ ਤੇ ਕੰਮ ਕੀਤਾ ਗਿਆ 64 ਡਿਪਾਰਟਮੈਂਟ ਹੈ ਜ਼ਿਲ੍ਹੇ ਦੇ 64 ਦੇ 64 ਡਿਪਾਰਟਮੈਂਟ ਐਕਟਿਵਲੀ ਇਨਵੋਲਵਡ ਸੀਗੇ ਇਸ ਟੀਮ ਕੰਮ 'ਚ ਤਾਂ ਤੁਸੀਂ ਇੱਥੋਂ ਲਾਓਗੇ ਕਿਆ ਸਰਕਾਰ ਕੰਮ ਨਹੀਂ ਕਰਦੀ ਇਸ ਤੋਂ ਵੱਧ ਕੀ ਕੰਮ ਕਰੂ 7-7 ਵਜੇ ਤੱਕ ਕੈਂਪ ਚੱਲਦੇ ਨੇ ਸਰਕਾਰੀ ਤੰਤਰ ਵੀ ਪੂਰਾ ਕੰਮ ਕਰ ਰਿਹਾ ਹੈ ਪ੍ਰਾਈਵੇਟ ਤੰਤਰ ਵੀ ਪੂਰਾ ਕੰਮ ਕਰ ਰਿਹਾ ਹੈ ਸਿਰਫ ਲੋੜ ਹੈ ਕੋਆਰਡੀਨੇਸ਼ਨ ਦੀ ਪੋਜ਼ਿਟਿਵ ਸਪਿਰਿਟ ਦੀ ਇੱਕ ਟੀਮ ਤਿਆਰ ਕਰਨ ਦੀ ਜਿਹੜੀ ਉਸ ਟਾਈਮ ਤੇ ਜਦ ਕੋਈ ਘਬਰਾਊਗਾ ਅਸੀਂ ਕਹਾਂਗੇ ਵੀ ਨਹੀਂ ਯਾਰ ਇਹ CRT ਟੀਮ ਹੈਗੀ ਹੈ ਤੇ ਤੈਨੂੰ ਕੋਈ ਮੁਸ਼ਕਲ ਨਹੀਂ ਆਉਂਦਾਗੇ ਅਸੀਂ ਸੰਭਾਲਾਂਗੇ ਬੰਦਾ ਡਰ ਜਾਂਦਾ ਮੈਨੂੰ ਬੈੱਡ ਨਹੀਂ ਮਿਲੂਗਾ ਆਪਾਂ ਕਹਾਂਗੇ ਬੈੱਡ ਮਿਲੇਗਾ ਨਾ ਕੋਈ ਪ੍ਰੋਬਲਮ ਹੈ ਹੀ ਨਹੀਂ ਔਰ ਬੈੱਡ ਹਰੇਕ ਉਸ ਬੰਦੇ ਨੂੰ ਮਿਲਿਆ ਹੈ ਜਿਹਨੇ ਸ਼ਾਂਤ ਹੋ ਕੇ ਫੜ ਜਿਹਨੇ ਭੱਜ ਨੱਠ ਮਚਾਈ ਹੈ ਮਰੀਜ਼ ਨੂੰ ਲੈ ਕੇ ਦਿੱਲੀਓਂ ਲੋਕ ਰਾਜਪੁਰੇ ਆ ਗਏ ਦੇਖੋ ਲੁਧਿਆਣੇ ਚ ਨਾ ਹੋਸਪਿਟਲ ਦੇ ਬਾਹਰ ਲਾਈਨਾਂ ਲੱਗ ਗਈ ਉਹਦਾ ਰੀਜ਼ਨ ਪੰਜਾਬ ਨਹੀਂ ਸੀਗਾ ਉਹਦਾ ਰੀਜ਼ਨ ਸੀ ਦਿੱਲੀ ਦੇ ਸਾਰੇ ਪੇਸ਼ੈਂਟ ਇੱਥੇ ਆ ਪੈਨਿਕ ਡਰਿਵਨ ਡਿਸੀਜਨ ਤਾਂ ਆਪਾਂ ਸਾਰੇ ਸਮਝਾਵਾਂਗੇ ਤਾਂ ਐਸਾ ਕੁਛ ਫਿਊਚਰ ਚ ਨਹੀਂ ਹੋਏਗਾ ਉਹਦੇ ਲਈ ਸਾਨੂੰ ਸਭ ਨੂੰ ਕੰਪੀਟੈਂਟ ਹੋਣਾ ਪਊਗਾ ਇਹ ਸਮਝਣਾ ਪਊਗਾ ਕਿ ਅਸੀਂ ਕੀ ਕਰਨਾ ਹੁਣ ਇਹ ਬਿਮਾਰੀ ਨਾਲ ਲੜਨ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿਉਂ ਦੇਖੋ ਮੈਂ ਤੁਹਾਨੂੰ ਦੱਸਦਾ ਇਹਦਾ ਇਲਾਜ ਹੀ ਕੋਈ ਕੋਈ ਦਵਾਈ ਨਹੀਂ ਹੈ ਜੇ ਕੋਈ ਵੀ ਮੰਨ ਲਓ ਤੁਸੀਂ ਹੋਸਪਿਟਲ 'ਚ ਐਡਮਿਟ ਹੁੰਦੇ ਹੋ ਤੁਹਾਨੂੰ ਆਕਸੀਜਨ ਲਗਾਈ ਜਾਂਦੀ ਹੈ ਜਾਂ ਜੋ ਵੀ ਇੰਜੈਕਸ਼ਨ ਦਿੱਤੇ ਜਾਂਦੇ ਹੈ ਇਹ ਨਹੀਂ ਇਹ ਗੱਲ ਸ਼ਬਦ ਗਲਤ ਹੈ ਕਿ ਤੁਹਾਡੇ ਤੇ ਤਜਰਬੇ ਕੀਤੇ ਜਾਂਦੇ ਨੋ ਕੋਈ ਡਾਕਟਰ ਐਕਸਪੈਰੀਮੈਂਟ ਨਹੀਂ ਕਰਦਾ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਟਰਾਈਡ ਮੈਡੀਸਨ ਪਰ ਸ਼ੋਰ ਸ਼ੋਰ ਮੈਡੀਸਨ ਕੋਈ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਇਸ ਤਾਰਾ ਹੀ ਬਦਲ ਚੁੱਕਿਆ ਤੀਸਰੀ ਵੇਵ ਤੀਸਰੀ ਵਾਇਰਸ ਦੀ ਮੁਟੇਸ਼ਨ ਹੁਣ ਤੁਸੀਂ ਉਹ ਚਾਬੀ ਤਾਂ ਲੱਗਣੀ ਨਹੀਂ ਤੁਹਾਡੀ ਤਾਂ ਫਿਰ ਇਹਦਾ ਇਲਾਜ ਕੀ ਹੈ ਇਹਦਾ ਇਲਾਜ ਇੱਕੋ ਹੀ ਹੈ ਕਿ ਤੁਹਾਡੇ ਸਰੀਰ ਦੀ ਤਾਕਤ ਇੰਨੀ ਵੱਧ ਜਾਏ ਕਿ ਉਹ ਬਿਮਾਰੀ ਨਾਲ ਲੜ ਕੇ ਜਿੱਤ ਜਾਏ ਹੁਣ ਇਮਿਊਨਿਟੀ ਵਧਾਉਣ ਲਈ ਤੁਸੀਂ ਕੀ ਕਰ ਸਕਦੇ ਹੋ ਸਭ ਤੋਂ ਪਹਿਲਾਂ ਤਾਂ ਵੈਕਸੀਨ ਲਗਵਾਓ
सब तो पहली चीज वैक्सीन, दूसरा एक्सरसाइज, योगा, प्राणायाम। तो तुम अपने लंग्स की कैपेसिटी नु बिल्डअप करो, जिन्ना ज्यादा तुम डीप ब्रीदिंग करोगे तुम्हारे फेफड़े मजबूत होंगे, जिन्हें तुम्हारे फेफड़े के एल्वियोलाई फ्लैक्सीबल होंगे उन्ना तुम ज्यादा फाइट कर सकते हो बीमारी। आई होप क्लियर है। जिमें जिमें कोई नवी चीज आती है कुछ प्रॉब्लम नहीं आती, हम बंदा कहना कि रोज दिहाड़ी मास्क खरीदी जावा, कपड़े का मास्क मच बैटर मास्क, और जोड़ा ये आप मास्क यूज करते तो थोड़ी देर बाद स्मैल आनी शुरू होती है। सर असं भी यही यूज करते ना, तो अभी रोज फील करते कि दो चार घंटे बाद एक अजीब जी स्मैल आती है, वो कैमिकल की स्मैल है जब कपड़े का बनाया जाता है, तो ना तुम हौली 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 ना एलर्जी करती है, अब तो स्किन पर भी हौली हौली रैश आने शुरू होते। आप हिंदुस्तानी बंदे हाँ, अभी क्यों नहीं कॉटन के मास्क बनवा सकते और उन्होंने ही अभी इस्तेमाल करिए, रिपीटेडली वॉश करिए, यूज करिए। सत्त मास्क खरीदो, जो अज इस्तेमाल किया धोता, गर्म पानी और साबण चंगी तरह धोता, सुकने बाद अगले दिन दूजा तीजा चौथा सत्तवें दिन वह नंबर आ गया। सत्त मास्क तो बाद किसी को लोड़ है, आप क्यों पैसे खराब करिए कि रोज रोज डिस्पोजेबल मास्क ले जाए। अच्छा हम एक होम आइसोलेशन एक बड़ा वाला इशू रहा इस सारे से, बड़ा इंपॉर्टेंट इशू है। होम आइसोलेशन की होंगी है भी जब किसी कोरोना हो गया उन्होंने अलग करके आप बढ़ा जिन्हों कहने आइसोलेशन उन्होंने किसी बंद ने मैं दिल्ली जो है गल सुनाई गल इतनी ज्यादा अच्छी समझ आती जी एक्चुअल होंगी है ना। वो कह रही मेरे पिता जी और माता जी कोरोना हो गया, कहता असी तो डॉक्टर साहब बीच शीशे की दीवार खड़ा बस दो शाम आगे मम्मी डैडी आए कर ली थी उधरों साइड तो खाना उन्होंने दे दीदा सी। मैं मन च सोचा मानसिक रोगी तो बेचारे बनी गए, जिन्हों पता की है जी जो बच्चा आगे कहना पापा मैं खड़ा कि कोई दिक्कत है ही नहीं, जो किसी का फादर कहना ना बेटे मैं बैठा तेनों का दिक्कत है। अभी आ चीजा पले पड़े हाँ, अभी जी सा ना अभी न्यूकलीयर फैमिलीज वाली स्ट्रैटेजी नहीं है साड़ी, असं जॉइंट फैमिलीज वाले लोग हाँ और यही साड़ी ताकत है, ये असी कभी नहीं खोनी हैगी। जे थोड़े घर के किसी को भी होए तुसी उहदे कोल जाके बैठो, डिस्टेंस मेनटेन करो 6 फीट का, उहदे नाल प्रॉपर गल्लां मारो, हासी मजाक करो, रोज चुटकले सुनाओ, इकट्ठे बैठ के गाने सुनो, इंजॉय करो, उहनूं अहसास ही ना होण दो कि तैनूं कोई प्रॉब्लम है। आपां क्यों एक बंदे नूं बीमार दा तां हुंदा जदों उहनूं हर दिन बच जाए, ये गल्लां की रखे जब किसी कुछ कर ही नहीं सकते, कम से कम मोराल का बूस्ट करो। हम ये जी अपनी थर्ड वेव एक्सपैक्टेड है, हम आप आ जाते थर्ड वेव एक्सपैक्टेड है जी, ये एक्सपैक्टेड है बच्चों, बिल्कुल ठीक क्या जिन्हें बच्चों की इम्यूनिटी बहुत स्ट्रोंग होती है और बच्चे बहुत जल्दी रिकवर करते हैं हर इनफेक्शन। ये सू सब तो पहला तो स्ट्रैटेजी चाहिए है कि सू हर स्कूल स्कूल लैवल में कॉन्टैक्ट लैवल अपना बढ़ाना चाहिए, हर स्कूल में मोटीवेट करना चाहिए कि जड़िया सरकारी हिदायत ने उन्होंने फॉलो किया जाए, बच्चों गाइड किया जाए। 2 साल तो उपर का जो बच्चा हैगा तो मास्क पहने, आप देखो 2-4 महीने की गल है, एक बार यह सारा सैटल डाउन हो जाता है चीज़ें नॉर्मल हो जाने की, और साड़ी कंट्री वैक्सीनेशन की जो स्पीड है मतलब जो मीडिया कहता है या जो परसनली भी लगता है दिसंबर तक आप 100% अचीव कर लें, और जो दिसंबर तक अभी 100% अचीव करते हैं तो साढ़े रिस्क फैक्टर खत्म नहीं होते पर बहुत थोड़े रह, तो सिर्फ स्कूलों से जागरूकता करने की लोड़ है। मदरस जिमें अभी आंगनवाड़ी वर्कर या आशा वर्कर इन्होंने इनवॉल्व कर सकते हैं, अभी उन्होंने इनवॉल्व करके मदरस एजुकेट किया जाए कि वह अपनी इम्यूनिटी पर ध्यान दें। अच्छा इम्यूनिटी किमें बढ़ती है, ऑक्सीजन ज्यादा लेना, धुप्पे बैठना, जो हम कोविड च भी किसी कोविड हो गया दसाया गया कि हल्दी बहुत इफेक्टिव इम्यूनिटी बूस्टर है, हल्दी के उत्ते इन्ना लिटरेचर है सुन के आप हैरान हो जाएंगे कि शायद एक बंदे की पूरी जिंदगी जो पढ़ता रहे घट है, इन्ना लिटरेचर इंटरनेट पर अवेलेबल है हल्दी से, और पुराने टाइम से सू सजाए 60 बजे चलो एक चम्मच हल्दी खोली चलो पी लीजिए
बस ठीक हो गया, कोई दवाई दवाई की लोड़ नहीं हैगी, और ऐसे ही चलता है। और किसी ने कोई वड्डी मेजर इशू आता भी नहीं, लोग मेरे ख्याल 10% कंप्लेन लिए डॉक्टर को जाते। तो आप एक बार हल्दी साढ़े घर च है, हल्दी वाला दुध बहुत ज़्यादा इफेक्टिव है। अजक टर्मैरिक मिलती है, टर्मैरिक शेक के नाम पर बाजार बहुत बिक रहा है, आप घर की बना लो तो वो जरूर पियो सवेरे शाम। नारियल पानी एक नैचुरल सोर्स ऑफ एनर्जी है, ये बहुत इफेक्टिव है, इसको लेना चाहिए सवेरे शाम। एक आयुष काढ़ा गवर्नमेंट ऑफ इंडिया ने बनाया, जो विश्व जागृति मिशन वालों काफ़ी डिस्ट्रीब्यूट भी किया, वो बहुत ज़्यादा वधिया चीज़ है, उन्होंने भी इस्तेमाल करना चाहिए है। मतलब डाइट और लाइफ स्टाइल दोनों मॉडिफाई करके मदर्स को प्रिपेयर करना चाहिए, बच्चों की बीमारी ना फैले, स्कूलों में विजिलेंट हो जाना चाहिए, हर स्कूल में विजिलेंट होना चाहिए अपने एंड से, और जो स्कूल विजिलेंट है नहीं मिले पक्का शोधा लगेगा भी हूँ कम खराब होने वाला है कि हूँ सू हस्पताल चले जाना चाहिए। ऐसा अच्छी की करिए डॉक्टर आप देखो जो किसी भी घर से सैचुरेशन 90 तो थले चली जाए, उसका फीवर 102-103 रहे पर टूटे ही ना, एनी ब्रेथलेस हो जाए बंदा कि चलने से दिक्कत आ जाए, या एनी कमजोरी आ जाओ कि मैं उठ के वॉशरूम ही नहीं जा सकता, नहा नहीं सकता, उठ के बैठ के खाना नहीं खा सकता, तो तुम समझो ये लाभ नहीं समझा। यदि बिगनिंग होंगे जाना यदि वेट नहीं करनी, साड़ी अपनी रिश्तेदारी कोई साढ़े पापा ने चाचा जी ने उन्हें बहुत ज़्यादा हेल्थ कॉन्शियस हर पास बहुत ध्यान रखे, उन्होंने हमेशा अपनी सेहत रखी, उन्होंने घर कोविड हो गया, पड़ोस के कंस्ट्रक्शन चलती सी उतो लेबर लूबर से उतने खांसी सी उतो वायरस स्प्रेड हो गया, मैं तुम दस ना कि एक डायरैक्ट है एक इनडायरैक्ट, वो उन्होंने होने तो बाद उन्होंने जल्दी वो बहुत अच्छे लैवल से सी, पर फिर भी उन्होंने सोचा भी कोई नहीं घर वेट कर रहे। ये गल मैं तो कह नहीं चाहना, ये एक तरह का अलार्म है, जब अलार्म बज गया फिर नहीं वेट करनी, जो हम दूजी बार बजूगा फिर जाऊंगा फिर तो ना देना। उन्होंने एक दिन कहा कि मैनू उठ तक जाते वॉशरूम जी बहुत ज़्यादा सह चढ़ रहे, उन्होंने बेटे ने घर ही ऑक्सीजन कंसनट्रेटर अवेलेबल कर, वो टाइम कंसनट्रेटर लिया नहीं, तो तुम जब डॉक्टर कहूगा तो लाओगे ना, ये आओ अपनी मर्जी ना नहीं लाना, आप डॉक्टर नहीं बन सकते ना, हम साढ़े कोई पाइप खराब होगा तो पलंबर को बुलावे, बिजली की प्रॉब्लम आऊगी इलेक्ट्रीशियन आएगा, असं आप तो नहीं सब कुछ कर सकते ना। उस तरह वो एक डिसीजन ऐसा उल्टा पिया, 4-6 घंटे उन्होंने कटे, उसके बाद कंडीशन खराब हुई, उन्होंने शिफ्ट किया गया उसके हॉस्पिटल, इंस्पाइट ऑफ एवरीथिंग वो सेव नहीं हो सकता। तो जान हर बंदे की बहुत ज़्यादा कीमती है, इसको कीमती दुनिया में कुछ भी नहीं होता, तो तुम ये ध्यान रखो कि जो किसी को अलार्मिंग सिम्टम आ गए उदो ये नहीं कहना मैं जरा 5 मिनट आया मैं टैक्सी का इंतजाम कर रहा हाँ, उदों का जो नाल का घर वो यार कि भाई मैं गड्डी दे मेरे डैडी बीमार ने मैं तो फटाफट जाऊँ, वो एक एक मिनट जोड़ा है वो कीमती है, उस टाइम का लिता डिसीजन एक बंदे की जान बचा लेगा, इट्स वेरी इंपॉर्टेंट। लास्ट जो मैं सारे कंक्लूड करना बिफोर अभी लाइव डेमोस्ट्रेशन देिए, घर जाके कि चीज़ा आप याद रखा जहाँ आप घंटा अपने वालों दस की कोशिश की इनफॉर्मेशन शेयर करने की कोशिश की। पहला सब तो इंपॉर्टेंट चीज दुनिया है टीम स्पिरिट, इकट्ठे रहो एक ग्रुप च रहो, डिसिप्लिन फॉलो करो, एक दूसरे के काम आओ, एक दूजे की हेल्प करो, जब किसी की जान तो मांगी फिर नहीं सोचना मैं की कर रहा है, तो छोड़ो सारे काम पहुंचो, उस टाइम पर जब 2-3 बंदे पहुंचेंगे ना बंदा वैसे ही पहुंच गया, जब किसी को कह जाता ना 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 कार की पिछली सीट से विचकार पड़ता बंदा कहना मेरा की हो गया भी मैं शायद उदो ही आदमी आर यार तो इंपॉर्टेंट चीज है साइकोलॉजिकल रियली जी ये थर्ड वेव पता नहीं आती है नहीं पर आ 2 वेव का जो आउटकम है वो यही है बहुत ज़्यादा लोग मानसिक रोगी बन जाए, तुम नोट करो तो आस पास ऐसे कुछ ना कुछ
ਇਹ ਆਕਸੀਜਨ ਕੰਸੈਂਟਰੇਟਰ ਹੈ ਜੀ। ਇੱਕ ਮਸ਼ੀਨ ਹੁੰਦੀ ਹੈ, ਇਹਦੀ ਬਹੁਤ ਜ਼ਿਆਦਾ ਤੁਸੀਂ ਮੀਡੀਆ 'ਚ ਮੈਂ ਜਿਹੜੇ ਬੱਚੇ ਵੀ ਹੋਣਗੇ ਇਹਨਾਂ ਨੂੰ ਪਤਾ ਹੋਊਗਾ ਬੇਟੇ, ਤੁਹਾਨੂੰ ਪਤਾ ਹੈ ਕਿ ਇਹ ਕੀ ਹੁੰਦਾ ਆਕਸੀਜਨ ਕੰਸੈਂਟਰੇਟਰ ਕੀ ਹੁੰਦਾ। ਇਹ ਨਾ ਨਿਊਜ਼ ਤੁਸੀਂ ਜ਼ਰੂਰ ਸੁਣਿਆ ਕਰੋ, ਨਿਊਜ਼ ਦੇ ਵਿੱਚ ਇਹ ਰਿਹਾ ਹੈਗਾ ਦਿੱਲੀ 'ਚ ਲੋਕਾਂ ਨੇ ਹਜ਼ਾਰ ਹਜ਼ਾਰ ਨੂੰ ਲਿਆ ਕੇ ਬਾਹਰੋਂ ਸਟੋਪ ਕਰ ਲਿਆ ਸੀਗਾ। ਅਤੇ ਸਾਡੇ ਜਿਹੜੇ ਗੁਰੂ ਜੀ ਹੈ ਵਿਸ਼ਵ ਜਾਤੀ ਮਿਸ਼ਨ ਸੁਧਾਂਸ਼ੂ ਜੀ ਮਹਾਰਾਜ, ਉਹਨਾਂ ਨੇ ਇਹਦੇ ਨਾਲ ਦੀਆਂ 5 ਮਸ਼ੀਨਾਂ ਸਾਨੂੰ ਸਰਹੰਦ ਭੇਜੀਆਂ ਵੀ ਚਲੋ ਕੋਈ ਵੀ ਨੀਡੀ ਹੈ ਤੁਸੀਂ ਉਹਨੂੰ ਦੇ ਦਿਓ, ਉਹ ਯੂਜ਼ ਕਰੇ, ਯੂਜ਼ ਕਰਕੇ ਇਹਨੂੰ ਵਾਪਸ ਦੇ ਤਾਂ ਕਿ ਕਿਸੇ ਹੋਰ ਦੇ, ਔਰ ਅਸੀਂ ਇਹਨੂੰ ਦੇ ਪਾਏ। ਲੋਕਾਂ ਨੇ ਇਹਨੂੰ ਬੜਾ ਐਪਰੀਸ਼ੀਏਟ ਕੀਤਾ। ਪਹਿਲੀ ਵਾਰ ਜਿਹੜਾ ਬੰਦਾ ਲੈਣਾ ਇਹਦੀ ਮੰਡੀ ਗੁਜਰਾਤ ਤੋਂ, ਉਹ ਕਹਿੰਦੇ ਜੀ ਮੈਂ ਇੰਨੇ ਧੱਕੇ ਖਾ ਲਏ, ਮੈਂ ਕਿਸੇ ਵੀ ਕੋਸਟ 'ਤੇ ਇਹਨੂੰ ਖਰੀਦਣ ਲਈ ਤਿਆਰ ਸੀ ਪਰ ਮੈਨੂੰ ਇਹ ਮਸ਼ੀਨ ਨਹੀਂ ਮਿਲੀ। ਕਹਿੰਦੇ ਇਹਦੇ ਕਿੰਨੇ ਪੈਸੇ ਲੱਗੇ? ਇਹ ਕੋਈ ਪੈਸੇ ਪੁੱਛੇ ਨਹੀਂ ਹੈ ਇਹਦੇ, ਇਹ ਸਿਰਫ ਇੱਕ ਅਸੀਂ ਸਿਕਿਉਰਿਟੀ ਦਾ ਇੱਕ ਸਿਸਟਮ ਰੱਖਿਆ ਸੀ ਤਾਂ ਕਿ ਮਸ਼ੀਨ ਅਗਲਾ ਵੀ ਉਹਨੂੰ ਸੇਫਲੀ ਹੈਂਡਲ ਕਰੇ, ਅਤੇ ਉਹ ਵੀ ਤੁਹਾਡੀ ਰਿਫੰਡੇਬਲ ਹੈ, ਤੁਸੀਂ ਇਹਨੂੰ ਯੂਜ਼ ਕਰੋ ਬਸ ਕਿਸੇ ਦੇ ਕੰਮ ਆ ਜਾਏ, ਇਹੀ ਪਰਪਸ। ਇਹ ਮਸ਼ੀਨ ਜਿਹੜੀ ਹੈ ਇਹ ਹਵਾ ਤੋਂ ਆਕਸੀਜਨ ਤਿਆਰ ਕਰਦੀ, ਇਹਦੇ 'ਚ ਕੋਈ ਮਕੈਨਿਜ਼ਮ ਨਹੀਂ ਹੈ, ਹਵਾ ਦੇ ਵਿੱਚ ਆਕਸੀਜਨ ਆਲਰੇਡੀ ਹੁੰਦੀ ਹੈ। ਇਹ ਸਿਰਫ ਕੀ ਕਰਦੀ ਹੈ, ਉਹਨੂੰ ਫਿਲਟਰ ਕਰ ਦਿੰਦੀ ਹੈ, ਇਹਦੇ 'ਚ ਫਿਲਟਰ ਲੱਗੇ ਹੋਏ, ਫਿਲਟਰ ਲੱਗ ਕੇ ਇਹਦੇ 'ਚ ਆਕਸੀਜਨ ਜਨਰੇਟ ਹੁੰਦੀ ਹੈ, ਜਾਂ ਤੁਸੀਂ ਇਹਨੂੰ ਕਹਿ ਦਿਓ ਟੈਕਨੀਕਲੀ ਕਿ ਆਕਸੀਜਨ ਸੈਪਰੇਟਰ ਹੈ, ਜਨਰੇਟਰ ਵੀ ਵੀ ਬਾਕੀ ਚੀਜ਼ਾਂ ਨੂੰ ਸਾਈਡ 'ਤੇ ਕਰਕੇ ਇਕੱਲੀ ਆਕਸੀਜਨ ਇਹਦੇ ਫਲੋ ਕਰਦੀ ਹੈ। ਇਹਦੀ ਆਹ ਨੋਜ਼ਲ ਹੈ, ਇਹਦਾ ਮਾਸਕ ਹੈ, ਇਹਦੀ ਪਾਈਪ ਅਸੀਂ ਇਹਦੇ ਨਾਲ ਅਟੈਚ ਕਰ ਦਿੰਦੇ ਹਾਂ ਔਰ ਪੇਸ਼ੈਂਟ ਇੰਜ ਲਗਾ, ਬਟ ਦੈਟ ਇਜ਼ ਆਲ। ਇਹ 'ਚ ਕੋਈ ਟੈਕਨੋਲੋਜੀ ਕੁਛ ਐਸਾ ਨਹੀਂ ਹੈ ਕਿ ਇਹਦੇ 'ਚ ਕੋਈ ਡਾਕਟਰ ਹੋਣ ਦੀ ਜ਼ਰੂਰਤ ਹੈ ਜਾਂ ਕੋਈ ਪੈਰਾਮੈਡੀਕਲ ਸਟਾਫ ਦੀ ਐਸੀ ਕੋਈ ਜ਼ਰੂਰਤ ਨਹੀਂ। ਇਹਦੇ ਵਿੱਚ ਜਿਹੜੀ ਸੈਟਿੰਗਸ ਹੈ, ਇੱਕ ਤਾਂ ਟਾਈਮ ਦੀ ਸੈਟਿੰਗ ਹੈ ਕਿ 15 ਮਿੰਟ ਲਈ ਲਾਉਣੀ ਹੈ, 30 ਮਿੰਟ ਲਈ, 45 ਮਿੰਟ ਲਈ, 60 ਮਿੰਟ ਲਈ ਜਾਂ 90 ਮਿੰਟ, 90 ਮੈਕਸੀਮਮ। ਉਹ ਜੋ ਤੁਸੀਂ ਇੱਕ ਵਾਰ ਸੈਟਿੰਗ ਕਰਤੀ ਉੱਨੀ ਦੇਰ ਲਈ ਇਹ ਮਸ਼ੀਨ ਚੱਲੇਗੀ, ਉਸ ਤੋਂ ਬਾਅਦ ਆਪਣੇ ਆਪ ਆਟੋ ਆਫ। ਇਹਦੇ 'ਚ ਮੈਂ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੋਰ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਆਕਸੀਜਨ ਹੈ ਨਾ, ਜਿਵੇਂ ਅਫੀਮ ਦੀ ਆਦਤ ਹੋ ਜਾਂਦੀ, ਸ਼ਰਾਬ ਦੀ ਆਦਤ ਹੋ ਜਾਂਦੀ, ਸਮੋਕਿੰਗ ਦੀ ਆਦਤ ਹੋ ਜਾਂਦੀ, ਉਸੇ ਤਰ੍ਹਾਂ ਆਕਸੀਜਨ ਦਾ ਵੀ ਐਡਿਕਟ ਹੋ ਜਾਂਦਾ ਲੋਕ। ਤਾਂ ਇਹ ਨਹੀਂ ਹੁੰਦਾ ਕਿ ਕਿਸੇ ਨੂੰ ਆਕਸੀਜਨ ਲੱਗ ਗਈ ਤਾਂ ਅਸੀਂ ਮੁੜ ਕੇ ਆਕਸੀਜਨ ਉਤਾਰਨੀ ਹੀ ਨਹੀਂ, ਜਿਹਦੇ ਰੋਜ਼ ਸਵੇਰੇ ਸ਼ਾਮ ਦੁਪਹਿਰ ਲੱਗੀ ਹੋਈ। ਸਾਡੇ ਕੋਲ ਪਲਸ ਆਕਸੀਮੀਟਰ ਹੈ, ਇਹ ਇੱਕ ਛੋਟਾ ਜਿਹਾ ਇਕਿਉਪਮੈਂਟ ਹੁੰਦਾ ਹੈਗਾ, ਇਹ ਆਪਾਂ ਸਾਰਿਆਂ ਨੂੰ ਮੇਰੇ ਖਿਆਲ ਪਤਾ ਹੋਏਗਾ। ਇਹਨੂੰ ਇਸ ਤਰ੍ਹਾਂ ਆਪਣੀ ਫਿੰਗਰ 'ਤੇ ਲਗਾਉਣਾ ਹੁੰਦਾ, ਇਹਨੂੰ ਇੱਥੋਂ ਔਨ ਕਰ ਲਿਆ, ਇਹਦੇ ਛੋਟਾ ਜਿਹਾ ਬਟਨ ਹੈ, ਇੱਥੋਂ ਔਨ ਕਰਕੇ ਮੰਨ ਲਓ ਮੈਂ ਆਪਣੀ ਆਪ ਉਂਗਲੀ 'ਤੇ ਲਗਾ ਦਿਆ, ਹੁਣ ਇਹਨੇ ਆਪਣੇ ਆਪ ਮੇਰੀ ਪਲਸ ਤੋਂ ਰੀਡ ਕਰਨਾ। ਹੁਣ ਜਿਵੇਂ ਇਸ ਟਾਈਮ ਜਿਹੜੀ ਸੈਚੂਰੇਸ਼ਨ ਹੈ ਮੇਰੀ 98% ਹੈ, ਮਤਲਬ ਗੱਲ ਕਰਕੇ ਵੱਧ ਗਈ ਹੈ ਸ਼ਾਇਦ, ਤਾਂ 98% ਇੱਕ ਗੁੱਡ ਸੈਚੂਰੇਸ਼ਨ ਹੈ। ਜਿਹੜਾ ਪਲਸ ਰੇਟ ਹੈ ਉਹ 103 ਹੈ, 103 ਹੈ। ਤਾਂ ਦੋ ਚੀਜ਼ਾਂ ਪਤਾ ਲੱਗ ਗਈਆਂ, ਜਿਹੜੀ ਪਲਸ ਰੇਟ ਹੈ ਇਹ ਵੀ ਇੰਪੋਰਟੈਂਟ ਹੈ, ਮਤਲਬ ਤੁਹਾਡੀ ਧੜਕਣ ਕਿੰਨੀ ਹੈ। ਜੇ ਤੁਹਾਡੀ ਧੜਕਣ 100 ਤੋਂ ਉੱਪਰ ਚੱਲ ਰਹੀ, 110 ਹੈ, 120 ਹੈ, ਤਾਂ ਤੁਸੀਂ ਸਮਝੋ ਪੇਸ਼ੈਂਟ ਗੜਬੜ ਹੈ, ਉਹਦੇ ਉਹਦਾ ਸਾਹ ਔਖਾ ਹੋਣ ਦੇ ਨਾਲ ਪਲਸ ਵੀ ਵੱਧ ਜਾਂਦੀ ਹੈ ਬੰਦੇ, ਪਰ ਉਹਨੂੰ ਕਮ ਸੇ ਕਮ 2 ਵਾਰ ਚੈੱਕ ਕਰਨਾ ਚਾਹੀਦਾ। ਕਿਉਂਕਿ ਮੰਨ ਲਓ ਇੱਕ ਬੰਦਾ ਡਰਿਆ ਹੋਇਆ, ਉਹਦੇ ਲਾਵਾਂਗੇ ਇੱਕ ਵਾਰ ਉਹਦੀ ਪਲਸ ਜ਼ਿਆਦਾ ਆ ਹੀ ਜਾਏ, ਉਹ ਨੋਰਮਲ ਚੀਜ਼ ਹੈ। ਸੈਚੂਰੇਸ਼ਨ ਔਰ ਪਲਸ ਪਤਾ ਲੱਗ ਗਈ, ਹੁਣ ਜਿਵੇਂ ਮੈਨੂੰ ਪਤਾ ਲੱਗ ਗਿਆ ਮੇਰੀ 98 ਹੋ ਗਈ, ਹੁਣ ਮੈਂ ਦੁਬਾਰਾ ਇਹ ਨਹੀਂ ਹੈ ਵੀ ਫਿਰ ਆਕਸੀਜਨ ਲਾ ਲੈਣੀ, ਮੇਰੀ 98 ਮੈਨੂੰ ਜ਼ਰੂਰਤ ਹੈ, ਜਦੋਂ ਮੇਰੀ 90 ਤੋਂ ਨੀਚੇ ਗਈ ਫਿਰ ਮੈਂ ਆਕਸੀਜਨ ਫਿਰ ਲਗਾ ਲਈ। ਤਾਂ ਮਤਲਬ ਜੇ ਸਾਡੇ ਕੋਲ ਮਸ਼ੀਨ ਹੈ ਉਹਦੇ 'ਚ ਇਹ ਗੱਲ ਸੋਚੀ ਜਾਣੀ ਕਿ ਹੁਣ 24 ਘੰਟੇ ਵੀ ਇੱਕ ਵਾਰ ਆਕਸੀਜਨ ਆਪਣੀ ਪੂਰੀ ਕਰਕੇ ਛੱਡੂਗਾ, ਆਪਾਂ ਡਿਪ ਨਹੀਂ ਬਣਾਉਣਾ, ਮਸ਼ੀਨ ਨਾਲ ਉਹਨੂੰ ਸਪੋਰਟ ਦੇਣਾ। ਜਦ ਕੋਈ ਬਿਮਾਰ ਬੰਦਾ ਹੁੰਦਾ ਨਾ ਜੀ, ਅਤੇ ਜਦ ਲੱਤ ਟੁੱਟ ਜਾਏ ਆਪਾਂ ਉਹਨੂੰ ਸੋਟੀ ਦੇ ਦਿੰਦੇ ਹਾਂ, ਥੋੜ੍ਹੀ ਦੇਰ ਤੁਰ ਲਓ, ਇਹਨਾਂ ਬਾਅਦ 'ਚ ਪੈਰ ਠੀਕ ਹੋ ਜਾਂਦਾ ਫਿਰ ਤਾਂ ਨੋਰਮਲੀ ਤੁਰਨਾ। ਉਸੇ ਤਰ੍ਹਾਂ ਇਹ ਮਸ਼ੀਨ ਇੱਕ ਸਪੋਰਟ ਹੈ, ਜਿਵੇਂ ਤੁਹਾਡੇ ਫੇਫੜੇ ਆਪ ਕੰਮ ਕਰਨ ਲੱਗ ਗਏ ਫਿਰ ਮੁੜ ਕੇ ਤੁਸੀਂ ਆਪਣੇ ਆਪ ਨੋਰਮਲ ਆਕਸੀਜਨ ਤਿਆਰ। ਹਾਂ, ਪਰ ਇਹਦੇ 'ਚ ਇੱਕ ਇੰਪੋਰਟੈਂਟ ਚੀਜ਼ ਹੈ ਕਿ ਰਾਤ ਨੂੰ ਅਸੀਂ ਪ੍ਰੈਫਰ ਕਰਦੇ ਹਾਂ ਕਿ ਜਿਹੜਾ ਪੇਸ਼ੈਂਟ ਦਿੱਕਤ 'ਚ ਹੈ ਉਹਨੂੰ ਰਾਤ ਨੂੰ ਲਗਾ ਦੇਣੀ ਚਾਹੀਦੀ, ਕਿਉਂ ਕਈ ਵਾਰੀ ਨਾ ਫੈਮਿਲੀ ਮੈਂਬਰ ਦੀ ਵੀ ਅੱਖ ਲੱਗ ਜਾਂਦੀ, ਬੰਦਾ ਰਾਤ ਨੂੰ ਔਖਾ ਹੋ ਜਾਏ, ਠੀਕ ਹੈ ਨਾ, ਤਾਂ ਉਹ ਇੱਕ ਸਮੱਸਿਆ ਹੋ ਸਕਦੀ ਹੈ। ਤਾਂ ਰਾਤ ਨੂੰ ਅਸੀਂ ਪ੍ਰੈਫਰ ਕਰਦੇ ਹਾਂ ਕਿ ਜੇ ਕੋਈ ਬੰਦਾ ਸਿੱਖ ਹੈ ਉਹਨੂੰ ਰਾਤ ਨੂੰ ਆਕਸੀਜਨ ਦੇ ਦਿੰਦੇ ਹਾਂ। ਦਿਨ 'ਚ ਹੈਲਪ ਹਮੇਸ਼ਾ ਅਵੇਲੇਬਲ ਹੁੰਦੀ ਹੈ, ਰਾਤ ਨੂੰ ਇੱਕ ਨੈਚੁਰਲ ਗੱਲ ਹੈ ਵੀ ਕਿਸੇ ਨੂੰ ਨੀਂਦ ਆ ਸਕਦੀ। ਇਹਦੇ 'ਚ ਅਗਲੀ ਚੀਜ਼ ਹੈ ਫਲੋ ਰੇਟ, ਵੀ ਕਿੰਨੀ ਆਕਸੀਜਨ ਦੇਣੀ ਹੈ, ਇਹ ਬੜੀ ਇੰਪੋਰਟੈਂਟ ਹੈ। ਆਕਸੀਜਨ ਕਿੰਨੀ ਦੇਈਏ, ਇੱਕ ਲੀਟਰ, ਮਤਲਬ ਇੱਕ ਲੀਟਰ ਦੇਈਏ
2 ਲੀਟਰ ਦੇ ਫਲੋ ਤੇ ਦਈਏ 3 ਲੀਟਰ ਤੇ 4 ਲੀਟਰ ਤੇ 6 ਲੀਟਰ ਤੱਕ ਜਾ ਸਕਦੀ ਹੈ 6 ਤੋਂ ਉੱਪਰ ਨਹੀਂ ਜਾ ਸਕਦੀ ਇਹਦੇ ਤੋਂ ਕੀ ਪਤਾ ਲੱਗਦਾ ਹੈ ਜਦੋਂ ਕਈ ਵਾਰੀ ਕੋਵਿਡ ਦਾ ਮਰੀਜ਼ ਹੁੰਦਾ ਹੈ ਨਾ ਬੇਟੇ ਉਹਨੂੰ 14 ਲੀਟਰ 12 ਲੀਟਰ ਦੇ ਵੀ ਰੱਖਣਾ ਪੈਂਦਾ ਹੈ ਲਗਾਤਾਰ ਉਹ 12 ਲੀਟਰ ਦੇ ਵਰਿੰਦਰ ਜੀ ਦੇ ਬ੍ਰਦਰ ਉਹ ਆਪ ਇਸ ਤੋਂ ਨਿਕਲੇ ਕੋਵਿਡ ਚੋਂ ਨਰਿੰਦਰ ਸ਼ਰਮਾ ਜੀ ਬਹੁਤ ਸਮੱਸਿਆ ਜਿਹੜੀ ਇਸੋਂ ਨਿਕਲੇ ਉਹ ਬਿਮਾਰੀ ਚੋਂ ਕਿਵੇਂ ਤੌਰ ਦਿੱਤੇ ਆਪਣੀ ਵਿਲ ਪਾਵਰ ਨਾਲ ਉਹ ਹੌਸਲਾ ਨਹੀਂ ਚੜ੍ਹਦਾ ਬਸ ਹੋ ਜੂਗਾ ਠੀਕ ਹੋ ਜੂਗਾ ਇੱਕ ਵਾਰ ਤਾਂ ਹਰ ਬੰਦਾ ਘਬਰਾਉਂਦਾ ਨਾ ਜੀ ਜੋ ਪਰੇਸ਼ਾਨੀ ਹੁੰਦੀ ਹੈ ਇਹ ਨਾ ਪਲਸ ਆਕਸੀਮੀਟਰ ਜਿਹੜਾ ਹੈਗਾ ਅੱਜ ਕੱਲ੍ਹ ਤਾਂ ਵੈਸੇ ਫੋਨ ਦੇ ਵਿੱਚ ਵੀ ਐਪ ਆ ਗਈ ਜੀ ਵੀ ਫੋਨ 'ਚ ਤੁਸੀਂ ਸੈਂਸ ਕਰੋਗੇ ਨਾ ਇਹਦੇ ਨਾਲ ਇਨਫਰਾਰੈਡ ਨਾਲ ਉਹ ਦੱਸ ਦਿੰਦਾ ਤੁਹਾਡੀ ਕਿੰਨੀ ਨਬਜ਼ ਆ ਕਿੰਨੀ ਔਕਸੀਜਨ ਪਰ ਚਲੋ ਇਹ ਜਿਹੜਾ ਪਲਸ ਆਕਸੀਮੀਟਰ ਹੈ ਇਹ ਜਿੰਨੀ ਪੰਜਾਬ ਗੌਰਮੈਂਟ ਨੇ ਦਿੱਤੀਆਂ ਸੀ ਨਾ ਉਹਦੇ 'ਚ ਵੀ ਸੀਗਾ ਇਹ ਇਹਨੂੰ ਤੁਸੀਂ ਆਪਣੀ ਆਵਲੀ ਉਂਗਲੀ ਤੇ ਲਾਣਾ ਹੁੰਦਾ ਇੰਡੈਕਸ ਫਿੰਗਰ ਇਹਨੂੰ ਲਗਾ ਕੇ ਬਟਨ ਦਬਾ ਦੇਣਾ ਇਹਨੇ ਔਨ ਹੋ ਜਾਣਾ ਛੋਟਾ ਜਿਹਾ ਇੱਥੇ ਬਟਨ ਹੈ ਹੋਰ ਕੁਛ ਨਹੀਂ ਹੈ ਇਹਦੇ 'ਚ ਇੱਕੋ ਹੀ ਬਟਨ ਬਸ ਉਹ ਦੱਬਿਆ ਉਹਨੇ ਆ ਲਿਆ ਰੀਡਿੰਗ ਦਾ ਉਹਨੇ ਇਹਦੇ 'ਚ ਇੱਕ ਚੀਜ਼ ਪਰ ਇੰਪੋਰਟੈਂਟ ਹੈ ਠੀਕ ਤੁਸੀਂ ਗੱਲ ਯਾਦ ਕਰਾ ਜਾਣਾ ਵੀ ਨਾਖੂਨ ਤੇ ਕਿਸੇ ਦੀ ਲੇਡੀ ਹੈ ਕੋਈ ਨੇਲ ਪੋਲਿਸ਼ ਲੱਗੀ ਹੋਈ ਹੈ ਉਤਾਰ ਕੇ ਚੈੱਕ ਕਰਨਾ ਨਹੀਂ ਤਾਂ ਸਹੀ ਰੀਡਿੰਗ ਨਹੀਂ ਆਉਣੀ ਅੱਛਾ ਫਿਰ ਇੱਕ ਗੱਲ ਹੋਰ ਮੰਨ ਲਓ ਕੋਈ ਪੇਸ਼ੈਂਟ ਬਿਲਕੁਲ ਪਸੀਨੋ ਪਸੀਨੀ ਹੋ ਕੇ ਠੰਡਾ ਹੋ ਗਿਆ ਹੋਇਆ ਉਹਦੀ ਬਾਡੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਗਿਆ ਹੋਇਆ ਉਹਨੂੰ ਪਹਿਲਾਂ ਉਹਨੂੰ ਨਿੱਘਾ ਕਰੋ ਬਲੈਂਕਟ ਦਿਓ ਨਹੀਂ ਤਾਂ ਤੁਸੀਂ ਲਾਈ ਜਾਣਾ ਉਹਦੀ ਰੀਡਿੰਗ ਆਉਣੀ ਨਹੀਂ ਤੁਸੀਂ ਸੋਚਣਾ ਗੜਬੜ ਹੋਊਗੀ ਗੜਬੜ ਉਦੋਂ ਹਫੜਾ ਦਫੜੀ ਨਾ ਮਚਾਓ ਆਕਸੀਜਨ ਸਿਲੰਡਰ ਹੈ ਇਹ ਆਕਸੀਜਨ ਸਿਲੰਡਰ ਦੇ ਉੱਤੇ ਇੱਕ ਸਿੰਪਲ ਜਿਹੀ ਚਾਬੀ ਹੁੰਦੀ ਹੈ ਇਹਨੂੰ ਚਾਬੀ ਨੂੰ ਇਹਦੇ ਤੇ ਅਟੈਚ ਕਰਕੇ ਜਦੋਂ ਮੈਂ ਇਹਨੂੰ ਇਸ ਸਾਈਡ ਤੇ ਮਤਲਬ ਕਲੋਕ ਵਾਈਜ਼ ਇਹ ਬੰਦ ਹੁੰਦਾ ਜੇ ਇੱਧਰ ਨੂੰ ਘੁਮਾਉਂਗਾ ਬੰਦ ਹੋਏਗਾ ਉਲਟੀ ਸਾਈਡ ਘੁਮਾਉਂਗਾ ਖੁੱਲੇਗਾ ਜੇ ਅਸੀਂ ਖੋਲਣਾ ਹੁੰਦਾ ਤਾਂ ਅਸੀਂ ਇੱਥੇ ਰੱਖ ਕੇ ਇਹਨੂੰ 2-3 ਵਾਰ ਮਾਰਾਂਗੇ ਖੁੱਲ ਜਾਏਗਾ ਉਸ ਤੋਂ ਬਾਅਦ ਇੱਥੋਂ ਅਸੀਂ ਰੈਗੂਲੇਟ ਕਰਦੇ ਹਾਂ ਇਹਦਾ ਇਹ ਪਾਰਟ ਨੂੰ ਅਸੀਂ ਫਲੋ ਮੀਟਰ ਇਹ ਜਿਹੜਾ ਫਲੋ ਮੀਟਰ ਹੈ ਜਦੋਂ ਇਹਦੇ 'ਚ ਆਕਸੀਜਨ ਅਸੀਂ ਔਨ ਕਰਨੀ ਹੈ ਇਹਦੇ 'ਚ ਦੇਖੋ ਤੁਸੀਂ ਮਾਰਕਿੰਗ ਲੱਗੀ ਹੋਈ ਮਾਰਕਿੰਗ 'ਚ ਪਤਾ ਲੱਗ ਜਾਣਾ 1 ਲੀਟਰ ਦੇ ਮੁਲਕਲੇ ਉੱਠਣੇ 2 ਤੇ ਉੱਠਣੇ 3 ਤੇ ਉੱਠਣੇ ਉੱਥੇ ਆ ਪੁਆਇੰਟ ਚਲਾ ਜਾ ਤਾਂ ਸਾਨੂੰ ਕਲੀਅਰਲੀ ਪਤਾ ਲੱਗਦਾ ਸੀ 2 ਲੀਟਰ ਦੇ ਰਹੇ ਹਾਂ 3 ਲੀਟਰ ਦੇ ਰਹੇ ਇਸ ਸਿਲੰਡਰ ਨਾਲ ਤੁਸੀਂ ਚਾਹੇ 10 ਲੀਟਰ ਮਤਲਬ ਮੰਨ ਲਓ ਆਪਣੇ ਕੋਈ ਪੇਸ਼ੈਂਟ ਸਿੱਕ ਹੋ ਗਿਆ ਆਪਾਂ ਉਹਨੂੰ ਸ਼ਿਫਟ ਕਰ ਰਹੇ ਹਾਂ ਹਸਪੀਟਲ ਦੇ ਵਿੱਚ ਉਦੋਂ ਅਸੀਂ ਸਿਲੰਡਰ ਲਗਾਵਾਂਗੇ ਕੰਸੈਂਟਰੇਟ ਕਿਉਂਕਿ ਸਿਲੰਡਰ ਨਾਲ ਅਸੀਂ ਕੰਟਰੋਲ ਕਰ ਸਕਦੇ ਹਾਂ ਉਹ 10 ਲੀਟਰ ਦੇ ਕੇ ਨਾਲ ਮੈਂ ਪਲਸ ਆਕਸੀਮੀਟਰ ਲਾ ਲੂੰ ਤਾਂ ਮੈਨੂੰ ਪਤਾ ਲੱਗ ਜਾਏਗਾ ਕਿ ਉਹਦੀ ਸੈਚੂਰੇਸ਼ਨ ਇੰਪਰੂਵ ਕਰ ਗਈ ਕਿ ਨਹੀਂ ਕਰ ਗਈ ਜਦੋਂ ਇੰਪਰੂਵ ਕਰ ਗਈ ਤਾਂ ਕੋਈ ਵੀ ਚੀਜ਼ ਜੇ ਕੋਈ ਵੀ ਪੁੱਛਣਾ ਜਾਏ ਤਾਂ ਮੈਨੂੰ ਦੱਸੇ ਹਾਂਜੀ 2 ਲੀਟਰ ਫਲੋ ਹੈ 10 ਲੀਟਰ ਫਲੋ ਹੈ ਇਹ ਕਿੰਨੇ ਹਾਈ ਸਪੀਡ ਤੇ ਅਸੀਂ ਆਕਸੀਜਨ ਪੁਸ਼ ਕਰ ਰਹੇ ਹਾਂ ਬੰਦੇ ਦੇ